रेडियो चन प्रदेशी दे मान मत्ते स्रोत स्वागत करदे आं तुहाडा रेडियो चन प्रदेशी दी पंजाबी सत विच। मैं तुहाडा दोस्त ते होस्ट सरवण सिंह टवाणा ते मेरा साथ दे रहे ने सरदार संतोख सिंह जी गल उगे पत्रकार ते ब्रॉडकास्टर गुरु सर सुधार लुधियाणा तो। गल साहब सत श्री अकाल जी, गुड मॉर्निंग, की हाल चाल ने? सत श्री अकाल टवाणा जी, गुड मॉर्निंग। बस हाल चाल ठीक है जी, गर्मी नाल घोर कर रहे हैं, करना ही पैना जी, ता ही ठीक आओगे, क्यों गर्मी तो बिना तुसी सूत नहीं आ सकते। कहने गर्मी नू गर्मी मार दी है गल साहब एक गल सही है अब सही नहीं है जी एक साडा मित्र है गल साहब आस्ट्रेलिया तो, अपने हरे रोज जुड़दे ने सरदार इंद्रजीत सिंह, कहने जी मैनू हो गया कोविड, कहने करता सारा भांडा खराब करता, कहने हुण पंगा पै गया, बिना चन्न परदेसी दे कोई सहारा ही नहीं रहा दिन कट्टण दा। मैं क्या भाई पांच सात दिन हुण कट, इहदा कोविड तेरी दस पंद्रह दिन चले, सुनदा तां वैसे भी रोज है, आपां नूं तां कानू कहना पर चलो इस बहाने साडे सारे प्रोग्राम सुनणगे, वधिया लगूगा जी। बिल्कुल गिल साहब अज दी जद आप गल करदे आ, मैनू कई बारी ना अपने आप च भुलेखे पै जांदे आ भी इह सच जां झूठ जां किवें क्यों इदां दीआं गल्लां हुंदीआं ने। इह पहली वारी है पंजाब दे विच जदों आम आदमी पार्टी सरकार बनी है, एक वक्खरी है इह पुराणीआं जिहड़ीआं जिहड़ीआं रवायती जिहड़ीआं पार्टियां हुंदीआं सी, कांग्रेस है, अकाली दल है, बीजेपी जो मर्जी कह लईए, उहनां नूं बहुत नमोशी सहणी पई है, ज्यादा सीटां भी नहीं मिलीआं, आस विच लड़ भी रहीआं ने, कई जगह दे ते इकट्ठे भी होई जांदे ने हुण, पर इह जिहड़ीआं घटनावां वापर रहीआं ने पंजाब दे विच जां नाल दे सूबिआं दे विच हुण गल्लां जिहीआं वापर रहीआं ने, इन्हां घटनावां दे उत्ते चिंता हो रही है कि इह घटना जिहड़ीआं घटनावां वापर रहीआं ने सोचियां समझियां ने जां किसे जिहनूं आपां कह दिंदे आं खर दिमाग आदमी दीआं दे वल्लों कीतीआं जा रहीआं ने, की सोचदे हो इहदे बारे? कहणा जी दोनों गल्लां ने, तुहाडा सवाल बड़ा वाजिब है भई इन्ने चिर तो यह जरा भूत खालिस्तान का जिन्हों पंजाब के लोगों ने कभी पत्थे नहीं पाए, यह जरा खालिस्तान की गल है जां तां कुछ गिने चुने लोग करते ने जां एजेंसियां कर दियां ने जां फिर विदेशां की धरती से बैठ के कुछ लोग करते ने। जे तुसी पंजाब के किसी पिंड जां शहर च किसी मोहल्ले जाके किसी आम सधारण बंदे नूं पुछो तां उहदा खालसा ना कोई लैणा दे, बिल्कुल ना उहनां दा कोई सरोकार है, बिल्कुल ना उहनां दा कोई सरोकार है, ते जिहड़ी गल नाल तुहाडा कोई लैणा देणा नहीं, कोई सरोकार नहीं है, लोक उहदे च शामिल भी नहीं हुंदे, उहदा हिस्सा भी नहीं बणदे, इह आपां नूं पता है। पर इहदे बावजूद इह जिन च उत्थे कि मैनूं पुजे चो कढ लैंदे ने, जदों लोड़ पैंदी आ फेर विच पा लैंदे ने, फेर उत्ते कपड़ा बन्न के चप्पण धर दिंदे ने, ढक्कण धर दिंदे ने, ते जिद्दे फेर लोड़ पैंदी उह ते फेर कढ लैंदे। तुसीं देखो पिछली बारी जदों आम आदमी पार्टी दी बड़ी चढ़त सी, सीटां भी उह मिलियां सी उह भी मालवे च ज्यादा जी, ते उदों बड़ी चढ़त सी, चाले चारे पासे स्कूटर मार्च, कारां दे उत्ते मार्च, थां थां झंडे, कोठियां ते झंडे, ते घरां च चर्चा, गली मोहल्लियां च चर्चा, पर ऐन इकदम जदों चोणां दे विच कुछ घंटे ही कह लो, दिन कह लो, चलो घंटे कह लो, कोई गल ना, जदों दो दिन रहिंदे सी तां
एक मसला लोगों के सामने आ गया जी, भाई केजरीवाल साहब जब पंजाब से चोन प्रचार करने लिए आए तो वह मोगे एक कोठी च ठहरे, तो कोठी किसे अतवादी दी आ। अच्छा, उन्होंने हां तो जो ये मामला आया फिर थोनू पता ही है भी जो एक बारी गल चढ़ जाए तो तुम लख स्पष्टीकरण दे जाओ। बिल्कुल, फिर कोई बेरा मटे पुछदन ते यही कुछ होया। 2017 दी चोणां वेले ऐन आखरी समय ते आके आ भूत कढ़िया खालिस्तान वाला, भी एक खालिस्तानी पिछोकड़ वाला खालिस्तान का समर्थक एक अतवादी वह भी कोठी दे विच इह ठहरे। क्योंकि देखो गल यह है तुहाडे लई, कई बार की हुंदा कि जिवें हुण साडे भरा ने प्रधानमंत्री मोदी की गल करी है, तुसीं मोदी जी ठहरे जां केजरीवाल ठहरे? नहीं जी, केजरीवाल ठहरे। हां केजरीवाल, मोदी ने गल ठहरना जी। हां मेरे दिमाग च सी जिवें तुसीं मोदी कहा हुंदा। हां केजरीवाल ठहरे? नहीं नहीं, मोदी बिलकुल सही हो। तुसीं केजरीवाल जी जदों चोण प्रचार करन लई लगातार पंजाब च आए हुए सी, तां ओह दिन भर चोन प्रचार करने तो बाद मोगे लागे एक कोठी के कैर दे। बिल्कुल, कोठी इंग्लैंड रेंदे एक खालिस्तान समर्थक भी सी, उन्होंने खिलाफ कोई मुकदमे भी सी, हथियार रखने का केस भी दर्ज सी। पर जदों तुसी देखोगे बई उन्होंने जे उन्होंने पूरे घटनाक्रम में निगाह मारोगे ਤਾਂ ਅਕਾਲੀ ਦਲ ਦੇ ਰਾਜ ਚ ਉਹਨਾਂ ਨੂੰ ਅਸਲੇ ਦੇ ਲਾਇਸੈਂਸ ਵੀ ਮਿਲਦੇ ਰਹੇ, ਤੇ ਕਾਂਗਰਸ ਦੇ ਰਾਜ ਚ ਉਹਨਾਂ ਦੇ ਕੇਸ ਵੀ ਕਾਰਜ ਹੋਏ ਤੇ ਉਹ ਆਰਾਮ ਨਾਲ ਆ ਕੇ ਪੰਜਾਬ ਆਉਂਦੇ ਰਹੇ ਜਾਂਦੇ ਰਹੇ, ਉਦੋਂ ਕਿਸੇ ਨੇ ਨੀ ਪੁੱਛਿਆ। ਪਰ ਜਦੋਂ ਉਹ ਦੋ ਦਿਨ ਕੇਜਰੀਵਾਲ ਠਹਿਰ ਗਿਆ ਉੱਥੇ ਤੇ ਸਾਰੇ ਪੰਜਾਬ ਚ ਹਾਏ ਤੋਬਾ ਮਚ ਗਈ, ਤੇ ਜਿਹੜੀ ਹਿੰਦੂ ਵੋਟ ਸੀ ਖਾਸ ਤੌਰ ਤੇ ਤੇ ਜਿਹੜੀ ਦੂਜੀ ਜਿਹੜੇ ਆਪਾਂ ਇਹ ਕਹੀਏ ਵੀ खालिस्तान नाल जिन्हां लोकां नूं आए भी ये विरोधी ने उन्हां सारिआं ने जिहड़ा सी उह ध्रुवीकरण हो गया, वोटां जिहड़ीआं सी इक पासे खिच्चीआं गईआं तां बीजेपी नूं नहीं, कांग्रेस अणकियासीआं वोटां लै के सीटां 87 सीटां हुण 92 लईआं ने उन्हां ने, ते उह वी 87 सीटां जित गए, ते वड्डी जित सी उह, किसी ने सोचा नहीं। अकाली दल 10 ते रुक गया, बीजेपी 2 ते आ गई, आम आदमी पार्टी 20 सीटा ले ली, बाकी सारिया ने हूंजा फिर जित घर दर्ज की। जरा सारा कुछ होया तो हम जो पंजाब आम आदमी पार्टी जीती रौला हम भी पिया, तुम देखा होना भी एन कुछ दिन पहला जो वोटर पैन च कुछ दिन ही बाकी थी तो दीप सिद्धू वाली घटना वापर भी है, फिर लुधियाने चे सरकार एक वड्डा इकट्ठ हुंदा उत्थे खालिस्तान के नारे वजदे आ, फिर सिमरजीत मान दे जिहड़ी सीट तो लड़ रहे थे अमरगढ़ तो उत्थे एक बारी पूरी चर्चा हो गई भी मान साहब जित जे हो गई। सो यह जिहड़ा सारा घटनाक्रम सी इहनूं खालिस्तान नाल जोड़ के ਇਹ ਕੇਂਦਰ ਦੀਆਂ ਏਜੰਸੀਆਂ ਇਹ ਐਵੇਂ ਨਹੀਂ ਸੀ ਹੋਏ, ਇਹ ਇਕੱਠ ਐਵੇਂ ਨਹੀਂ ਸੀ ਹੋਏ ਜਿਹੜੇ ਲੁਧਿਆਣੇ ਚ ਹੋਏ ਸੀ, ਤੇ ਇਹ ਜਿਹੜਾ ਸਰਬਜੀਤ ਮਾਨ ਵਾਲੀ ਸੀਟ ਅਮਰਗੜ੍ਹ ਸੀ ਉਹਦੇ ਉੱਤੇ ਜਿਹੜਾ ਇਕਦਮ ਪ੍ਰਚਾਰ ਹੋਇਆ ਸੀ ਉਹ ਐਵੇਂ ਨਹੀਂ ਸੀ। ਹੁਣ ਹਿਮਾਚਲ ਦੇ ਧਰਮਸ਼ਾਲਾ ਦੇ ਵਿੱਚ ਜਿਹੜੀ, ਕਿਉਂਕਿ ਉੱਥੇ ਦੋ ਵਿਧਾਨ ਸਭਾ ਨੇ, ਸਿਆਲਾਂ ਚ ਜਿਹੜੀ ਵਿਧਾਨ ਸਭਾ ਲੱਗਦੀ ਆ ਉਹ ਧਰਮਸ਼ਾਲਾ ਚ ਲੱਗਦੀ ਆ, ਤੇ ਗਰਮੀਆਂ ਦੇ ਵਿੱਚ ਜਿਹੜੀ ਵਿਧਾਨ ਸਭਾ ਲੱਗਦੀ ਆ ਉਹ ਸ਼ਿਮਲੇ ਚ ਲੱਗਦੀ ਆ। ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਆ, ਉੱਥੇ ਵਿਧਾਨ ਸਭਾ ਦੇ ਦੋ ਹਾਲ ਮਤਲਬ ਭਵਨ ਬਣੇ ਗਏ, ਤੇ ਇਹ ਜਿਹੜੀ ਸਿਆਲਾਂ ਚ ਲੱਗਣ ਵਾਲੀ ਆ ਇੱਥੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਉੱਥੇ ਕੋਈ ਜਾਂਦਾ ਨੀ, ਕੋਈ ਸਿਕਿਉਰਿਟੀ ਨੀ ਹੁੰਦੀ, ਕੁਛ ਨੀ ਹੁੰਦਾ,
ਇੱਕ ਦੋ ਗਨਮੈਨ ਹੁੰਦੇ ਨੇ ਜਿਹੜੇ ਉਹਦਾ ਮਾੜੀ ਮੋਟੀ ਰਾਖੀ ਕਰਦੇ ਨੇ ਤੇ ਉਹਦੀਆਂ ਉਹਦੇ ਗੇਟਾਂ ਦੇ ਉੱਤੇ ਬੈਨਰ ਬੰਨ੍ਹ ਦਿੱਤੇ ਜਾਂਦੇ ਨੇ ਝੰਡੇ ਲਾ ਦਿੱਤੇ ਜਾਂਦੇ ਨੇ ਤੇ ਕੰਧਾਂ ਦੇ ਉੱਤੇ ਹਰੇ ਰੰਗ ਦੇ ਸਪਰੇ ਨਾਲ ਖਾਲਿਸਤਾਨ ਜਿੰਦਾਬਾਦ ਲਿਖ ਦਿੱਤਾ ਜਾਂਦਾ ਤੇ ਰੌਲਾ ਬੜਾ ਪੈਂਦਾ ਇਹ ਜਿਹੜਾ ਸਾਰਾ ਕੁਛ ਹੋਇਆ ਗੱਲ ਕੀ ਆ ਬਈ ਉੱਤਰ ਪ੍ਰਦੇਸ਼ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਉੱਥੇ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾਂਦਾ ਆਸਾਮ ਦੇ ਵਿੱਚ ਚੋਣਾਂ ਹੁੰਦੀਆਂ ਉੱਥੇ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾਂਦਾ ਪੱਛਮੀ ਬੰਗਾਲ ਦੇ ਵਿੱਚ ਹੁੰਦੀਆਂ ਉੱਥੇ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾਂਦਾ ਕਰਨਾਟਕਾ ਦੇ ਵਿੱਚ ਹੁੰਦੀਆਂ ਉੱਥੇ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾਂਦਾ ਪਰ ਹੁਣ ਮੂਹਰੇ ਚੋਣਾਂ ਆ ਰਹੀਆਂ ਨੇ ਗੁਜਰਾਤ ਤੇ ਹਿਮਾਚਲ ਦੀਆਂ ਗੁਜਰਾਤ ਦੇ ਵਿੱਚ ਵੀ ਆਟੇ ਚ ਲੂਣ ਦੇ ਬਰਾਬਰ ਨੇ ਮੁਸਲਮਾਨ ਤੇ ਹਿਮਾਚਲ ਚ ਤਾਂ ਉਰਦੂ ਵੀ ਘੱਟ ਇੱਥੇ ਸਿੱਖਾਂ ਦੀ ਗਿਣਤੀ ਹੈਗੀ ਆ ਇਸ ਕਰਕੇ ਹਿਮਾਚਲ ਦੇ ਵਿੱਚ ਇਸ ਵੇਲੇ ਇਹਨੂੰ ਖਾਲਿਸਤਾਨ ਨਾਲ ਜੋੜ ਕੇ ਕਿਉਂਕਿ ਆਮ ਆਦਮੀ ਪਾਰਟੀ ਉੱਥੇ ਜਦੋਂ ਪਿਛਲੇ ਦਿਨ ਭਗਵੰਤ ਮਾਨ ਤੇ ਕੇਜਰੀਵਾਲ ਗਏ ਤਾਂ ਵੱਡੇ ਵੱਡੇ ਇਕੱਠ ਹੋਏ ਤਾਂ ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਤਾਂ ਇਹ ਐਵੇਂ ਨੀ ਆਹ ਖਾਲਿਸਤਾਨ ਦੇ ਨਾਰੇ ਲਿਖੇ ਜਾ ਰਹੇ ਐਵੇਂ ਨੀ ਇਹ ਬੰਬ ਧਮਾਕੇ ਹੋ ਰਹੇ ਐਵੇਂ ਨੀ ਇਹ ਸਭ ਕੁਛ ਹੋ ਰਿਹਾ ਇਹ ਸਾਰਾ ਕੁਛ ਕਿਉਂਕਿ ਜਿਹੜੇ ਸਾਡਾ ਗੁਆਂਢੀ ਮੁਲਕ ਆ ਉਹ ਤਾਂ ਹਰ ਵੇਲੇ ਤਾਕ ਚ ਰਹਿੰਦਾ ਵੀ ਉਹਨਾਂ ਨੂੰ ਕਦੋਂ ਮੌਕਾ ਮਿਲੇ ਜਦੋਂ ਉਹ ਇਹ ਕੰਮ ਕਰਨ ਲਈ ਹਲਾਸ਼ੇਰੀ ਦੇਣ ਤੇ ਬੰਦੇ ਕੋਈ ਕੈਨੇਡਾ ਤੋਂ ਆ ਕੇ ਨਹੀਂ ਝੰਡਾ ਲਹਿਰਾ ਕੇ ਗਏ ਜਾਏ ਗੁਰਪਤਵੰਤ ਪੰਨੂ ਦੇ ਮਾਸੀ ਭੂਆ ਦੇ ਪੁੱਤ ਨੀ ਹੈਗੇ ਜਿਹੜੇ ਇੱਥੇ ਆ ਕੇ ਕਰਕੇ ਗਏ ਨਾਰੇ ਭਾਵੇਂ ਉਹ ਦੇਵੇ ਤੇ ਨਾਲੇ ਉਹ ਵੀ ਨਾਰੇ ਕਦੋਂ ਦਿੰਦਾ ਇਹ ਵੀ ਦੇਖਣ ਵਾਲੀ ਗੱਲ ਆ ਜਦੋਂ ਕੇਂਦਰ ਸਰਕਾਰ ਨੂੰ ਇਹ ਗੱਲ ਵਾਰਾ ਖਾਂਦੀ ਆ ਵੀ ਖਾਲਿਸਤਾਨ ਦਾ ਮੁੱਦਾ ਚੱਕਿਆ ਜਾਵੇ ਗੁਰਪਤਵੰਤ ਪੰਨੂ ਉਦੋਂ ਬੋਲਦਾ ਉਹ ਨੀ ਬੋਲਦਾ ਇਹ ਸਾਰਾ ਕੁਛ ਐਵੇਂ ਨਹੀਂ ਹੋ ਰਿਹਾ ਤਾਂ ਹੁਣ ਜਦੋਂ ਹੁਣ ਫੜਫੜਾਈ ਸ਼ੁਰੂ ਹੋ ਗਈ ਆ ਕਹਿੰਦਾ ਜੀ ਮੋਹਾਲੀ ਦੇ ਵਿੱਚ ਜਿਹੜਾ ਰਾਤਕ ਹਮਲਾ ਹੋਇਆ ਇਹ ਮਤਲਬ 78 ਤੋਂ ਬਾਅਦ 78 ਤੋਂ ਲੈ ਕੇ ਹੁਣ ਤੱਕ ਤਕਰੀਬਨ 42-43-44 ਸਾਲ ਹੋ ਗਏ ਨਿਰੰਕਾਰੀ ਕਾਂਡ ਵਾਪਰੇ ਨੂੰ ਉਸ ਤੋਂ ਬਾਅਦ ਪਤਾ ਨੀ ਇੱਥੇ ਕਿੰਨੀ ਵਾਰ ਗੋਲੀਆਂ ਚੱਲੀਆਂ ਕਿੰਨੀ ਵਾਰ ਬੰਬ ਧਮਾਕੇ ਹੋਏ ਬੱਸਾਂ ਉੱਡ ਗਈਆਂ ਰੇਲਾਂ ਦੇ ਵਿੱਚੋਂ ਲਾਹ ਕੇ ਬੰਦੇ ਮਾਰਤੇ ਬੱਸਾਂ ਚੋਂ ਲਾਹ ਕੇ ਬੰਦੇ ਮਾਰਤੇ ਬੜਾ ਪੰਜਾਬ ਨੇ ਸੰਤਾਪ ਭੋਗਿਆ ਪੁਲਿਸ ਨੇ ਬੇਸੂ ਲੋਕ ਬਥੇਰੇ ਮਾਰਤੇ 25-30 ਹਜ਼ਾਰ ਪੰਜਾਬ ਦਾ ਨੌਜਵਾਨ ਗੱਭਰੂ ਜਿਹੜਾ ਸੀ ਉਹ ਇਸ ਭੇਟ ਚੜ ਗਿਆ ਪਰ ਇੱਥੇ ਕਦੇ ਪੰਜਾਬ ਚ ਰਾਕਟ ਹਮਲਾ ਦਿੱਤੀ ਇਹ ਪਹਿਲੀ ਵਾਰ ਤੇ ਹਾਂ ਕਹਿੰਦਾ ਜੀ ਤੁਸੀਂ ਹੋਰ ਵੀ ਦੇਖਿਆ ਹੋਣਾ ਮੈਨੂੰ ਨੀ ਪਤਾ ਤੁਸੀਂ ਉਹ ਵੀਡੀਓ ਦੇਖੀ ਆ ਜਾਂ ਨਹੀਂ ਲੇਕਿਨ ਮੈਂ ਕੱਲ ਉਹ ਵੀਡੀਓ ਦੇਖੀ ਕਿਉਂਕਿ 38 ਸਕਿੰਟ ਦੀ ਇੱਕ ਵੀਡੀਓ ਜਿਹੜੀ ਆ ਨਸ਼ਰ ਹੋ ਗਈ ਆ CCTV ਫੁਟੇਜ ਜਦੋਂ ਮੋਹਾਲੀ ਦੇ ਵਿੱਚ ਜਿਹੜਾ ਉਹ ਰਾਕਟ ਹਮਲਾ ਹੋਇਆ ਤੇ ਉਹ ਕਿਵੇਂ ਗੱਡੀ ਲੰਘਦੀ ਆ ਤੇ ਉਹਦੇ ਵਿੱਚੋਂ ਰਾਕਟ ਜਿਹੜਾ ਉਹ ਵਗਿਆ ਜਾਂਦਾ ਟੋਲ ਪਲਾਜ਼ੇ ਦੇ ਉੱਤੇ ਵੀ ਲੱਗਦੀ ਬਿਲਕੁਲ ਤੇ ਹੁਣ ਇਸ ਸਿਲਸਿਲੇ ਦੇ ਵਿੱਚ ਜਿਹੜੀ ਪੰਜਾਬ ਦੀ ਪੁਲਿਸ ਹੈ ਉਹਨੇ ਇੱਕਦਮ ਕਾਰਵਾਈ ਤੇਜ਼ ਕੀਤੀ ਤਾਂ ਫਰੀਦਕੋਟ ਪੁਲਿਸ ਨੇ ਇਸ ਸਿਲਸਿਲੇ ਦੇ ਵਿੱਚ ਤਰਨ ਤਾਰਨ ਜ਼ਿਲ੍ਹੇ ਦੇ ਪੱਟੀ ਕਿਸੇ ਦੇ ਪਿੰਡ ਕੁੱਲਾ ਦੇ ਰਹਿਣ ਵਾਲੇ ਨਿਸ਼ਾਨ ਸਿੰਘ ਨੂੰ ਗ੍ਰਿਫ਼ਤਾਰ ਕਰ ਲਿਆ ਬਿਲਕੁਲ ਇਸ ਮੁਲਜ਼ਮ ਦੇ ਉੱਪਰ ਪਹਿਲਾਂ ਵੀ ਕਈ NDPS ਐਕਟ ਦੇ ਪਰਚੇ ਦਰਜ ਨੇ ਤੇ ਮੋਹਾਲੀ ਵਿੱਚ ਜਿਹੜੇ ਧਮਾਕੇ ਸੰਬੰਧੀ ਪੁਲਿਸ ਵੱਲੋਂ ਫੜੇ ਗਏ ਇਸ ਨੌਜਵਾਨ ਦੇ ਪਿਤਾ ਪ੍ਰਗਟ ਸਿੰਘ ਤੇ ਮਾਤਾ ਮਨਜੀਤ ਕੌਰ ਨੇ ਕਿਹਾ ਵੀ ਨਿਸ਼ਾਨ ਸਿੰਘ 4 ਸਾਲ ਜੇਲ੍ਹ ਚ ਰਹਿਣ ਤੋਂ ਬਾਅਦ ਡੇਢ ਮਹੀਨਾ ਪਹਿਲਾਂ ਬਾਹਰ ਆਇਆ ਉਹ ਉਸ ਤੋਂ ਬਾਅਦ ਪਿੰਡ ਚ ਹੀ ਰਿਹਾ ਕਦੇ ਬਾਹਰ ਗਿਆ ਹੀ ਨੀਗਾ ਉਹਨਾਂ ਨੇ ਇਹ ਵੀ ਕਿਹਾ ਵੀ ਰਾਕਟ ਹਮਲੇ ਦੇ ਸੰਬੰਧ ਫਰੀਦਕੋਟ ਦੀ ਪੁਲਿਸ ਵੱਲੋਂ ਜਦੋਂ ਨਿਸ਼ਾਨ ਸਿੰਘ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਹਿਰਾਸਤ ਚ ਲਿਆ ਗਿਆ ਤਾਂ ਉਹਨਾਂ ਦੱਸਿਆ ਕਿ ਸਥਾਨਕ ਪੁਲਿਸ ਵੱਲੋਂ ਘਰੇ ਵੀ ਛਾਣਬੀਨ ਕੀਤੀ ਜੀ ਗੱਲ ਸਾਹਿਬ ਕੰਮ ਤਾਂ ਜੇਲ੍ਹ ਚ ਬੈਠੇ ਵੀ ਬੰਦੇ ਕੰਮ ਕਰੀ ਜਾਂਦੇ ਨੇ ਇਹ ਤਾਂ ਬਾਹਰ ਆਇਆ ਉਸ ਹਾਂ ਮੈਂ ਉਹੀ ਦੱਸਣ ਲੱਗਿਆ ਤੁਹਾਨੂੰ ਨਹੀਂ ਨਹੀਂ ਥੋੜਾ ਜੀ ਆਪਾਂ ਕੱਲ ਗੱਲ ਕੀਤੀ ਸੀ ਨਾ ਬਈ 7000 ਦੇ ਕਰੀਬ ਜਿਹੜੇ ਫੋਨ ਐਕਟਿਵ ਸੀ ਉਸ ਇਲਾਕੇ ਦੇ ਵਿੱਚ ਦਿਨ ਭਰ ਉਹਦੇ ਤੋਂ ਬਹੁਤ ਸਾਰੇ ਫੋਨ ਤਾਂ ਉਹ ਹੋਣਗੇ ਨਾ ਜਿਹੜੇ ਲੋਕ ਮੋਹਾਲੀ ਚ ਹੀ ਰਹਿੰਦੇ ਨੇ ਮੋਹਾਲੀ ਦੇ ਵਸਨੀਕ ਦੇ ਤੇ ਉਸ ਏਰੀਏ ਚ ਹੀ ਰਹਿੰਦੇ ਨੇ ਜਾਂ ਉੱਥੇ ਕੋਈ ਦੁਕਾਨਦਾਰ ਹੋਊਗਾ ਕੋਈ ਕਾਰੋਬਾਰੀ ਹੋਊਗਾ ਕੋਈ ਕੰਮ ਕਰ ਗਿਆ ਹੋਊਗਾ
बहुत सारे लोग होंगे ते उन्होंने पिछड़ों जेड़े लोग बार बार यह जी कार स्विफ्ट कार जी चर्चा हो रही है हम इन्हें एक नहीं कई गेड़े उतों भी लाए यह दिन भर उत घूमती रही है इस करके ए शक हुई बाद जो सीसीटीवी फुटेज आ गया उतों शक पक्की होगी फिर उही कार अंबाले वाल में जाती है तो टोल प्लाजा के उतों भी लंघती है तो उसे जाके उस कार का जरा पूरा कोज मिल जाता यह जरा सारा कुछ हो गया हम वो परिवारक मैंबर कहते हैं भी साडा मुंडा तो देख पूरा जब तक दो स्थानक नहीं होंगे उन्हें चर तो भाई सब देख नहीं होंगे ने उधर जरा निशान सिंह है ये उत्ते कई मुकदमे पहले ही दर्ज एक मजदूर परिवार सामने रखता वा तो परिवार से यह तीजे नंबर से आता हां यह परिवार से तीजे नंबर से आता इन्हें पिछे जहे अमृतसर की एक लड़की नाल प्रेम ब्याह कराया सी घरे एक धी भी है उधर मोरिंडा के वार्ड नंबर एक दे वासी हरवीर सिंह और राजू को हिमाचल प्रदेश की पुलिस गिरफ्तार करके लै गई है यह गिरफ्तारी हिमाचल के धर्मशाला जिला विधानसभा के गेट से खालिस्तान का झंडा लहराने का मामला पुलिस हुई है बिल्कुल डीएसपी जरनैल सिंह जिहड़े ने डीएसपी जरनैल सिंह ने दस्सिया हिमाचल प्रदेश की पुलिस सवेरे जी उन्होंने जांच टीम है जी विशेष जांच टीम जिन एस आई टी कहने इंचार्ज विमुक्त रंजन उन्होंने अगुवाई के मोरिंडे टीम पहुंची थी हिमाचल की गल पता लग गया यह पता लग गया भी एक स्कूटरी के आधार के उत्ते उन्होंने गिरफ्तारी हुई है पर स्कूटरी का नंबर जो आला दुआला तो बाद दी गल्लां ने पर जिहड़ी गल की मोरिंडे वाले भाई की ਉਹ ਸਕੂਟਰੀ ਦੇ ਆਧਾਰ ਦੇ ਉੱਤੇ ਵੀ ਸਕੂਟਰੀ ਦਾ ਕੋਈ ਚਲਾਨ ਸੀ ਜਿਹਦੇ ਉੱਤੇ ਗ੍ਰਿਫਤਾਰੀ ਕੀਤੀ ਘਰਦਿਆਂ ਨੂੰ ਇਹ ਗੱਲ ਦੱਸੀ ਗਈ ਸੀ ਚਲੋ ਉਹ ਜਿਹੜਾ ਹਰਵੀਰ ਸਿੰਘ ਰਫਰਾਜੀ ਆ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਚੁੱਕੀ ਹੈ ਰਜਿੰਦਰ ਸਿੰਘ ਉਹਨਾਂ ਦਾ ਨਾਂ ਹੈ ਉਹਨਾਂ ਨੂੰ ਪੁਲਿਸ ਲੈ ਗਈ ਹੈ ਘਰੋਂ ਉਧਰ ਚੌਕੌਰ ਸਾਹਿਬ ਤਹਿਸੀਲ ਦੇ ਪਿੰਡ ਰੁੜਕੀ ਹੀਰਾ ਵਿੱਚ ਮੇਹਰ ਸਿੰਘ ਦੇ ਘਰੇ भी उसके पुत्र परमजीत को गिरफ्तार करने की छापेमारी की और वो घरे मिले नहीं हिमाचल पुलिस जी हिमाचल प्रदेश की पुलिस है उन्हें मोरिंडा की पुलिस को सूचना दी विधानसभा के मुख्य गेट से खालिस्तान का झंडा लहराने वाले जो दो शेट आप नहीं कहते उन्हें लहराया लेकिन हाल की घड़ी उसके इल्जाम आए हरवीर सिंह और फराजू ये मोरिंडा का रहने वाला उन्होंने गिरफ्तारी जी हुई है तो बकायदा यदि अरेस्ट दी जी रफ्त है वह मोरिंडा थाने के दर्ज हुई उत्थे भी एक एफ आई आर जी वक्रे तौर पर दर्ज होकर उतो उन्होंने जिन आप राहदारी कही ट्रांजिट रिमांड कही आधार से उन्होंने हिमाचल प्रदेश ले जाया गया वा हम थोड़ा जी मैं कल भी तो याद होगा मैं कल भी यह गल कही थी भी यह सारिया घटनावान जापर रही बिल्कुल साडा सवाल बिल्कुल वाजबा है कि सवाल कला तुम नहीं पूछे ਇਹ ਸਵਾਲ ਤੁਸੀਂ ਨੂੰ ਪੁੱਛਿਆ ਕੱਲ ਘੱਟੋ ਘੱਟ ਮੈਨੂੰ ਦਿਨ ਚ 20-25 ਬੰਦਿਆਂ ਦੇ ਫੋਨ ਆਏ ਬੜੇ ਸਧਾਰਨ ਕਿਸਮ ਦੇ ਬੰਦੇ ਉਹ ਕਹੇ ਕੁਛ ਬਾਈ ਜੀ ਇਹ ਹੋਇਆ ਕੀ ਹੈ ਇਹ ਹੋਇਆ ਸਾਥੋਂ ਇਹ ਤੁਹਾਨੂੰ ਵੀ ਲੱਗਦਾ ਡਰਦੀ ਦੂਰ ਸਾਡੇ ਤੋਂ ਉਮੀਦ ਕਰਦੇ ਨੇ ਵੀ ਸ਼ਾਇਦ ਅਸੀਂ ਹਾਂ ਤੇ ਅਸੀਂ ਉਹਨਾਂ ਨੂੰ ਕੋਈ ਇਹਦੇ ਬਾਰੇ ਜਾਣਕਾਰੀ ਦੇ ਸਕੀਏ ਹਾਲਾਂਕਿ ਮੈਂ ਕੋਈ ਉਸ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਨਾ ਮੈਨੂੰ ਉਹਦੇ ਬਾਰੇ ਕੋਈ ਗਿਆਨ ਹੈ ਜਿਹੜਾ ਗਿਆਨ ਜਿਹੜੀ ਜਾਣਕਾਰੀ ਸਾਡੇ ਕੋਲ ਆ ਰਹੀ ਆ ਉਹ ਵੀਡੀਓ ਦੇ ਰਾਹੀਂ ਪੱਤਰਕਾਰਾਂ ਦੇ ਰਾਹੀਂ ਜਾਂ ਜਿਹੜੇ ਪੁਲਿਸ ਦੇ ਸੂਤਰ ਨੇ ਸਾਡੇ ਉਹਨਾਂ ਦੇ ਰਾਹੀਂ ਇਹ ਸਾਡੇ ਕੋਲ ਆਈ ਆ ਤੇ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹਾਂ ਜਿਹੜੇ ਇਹਦੇ ਪਿੱਛੇ ਲੁਕੇ ਹੋਏ ਏਜੰਡੇ ਨੇ ਉਹ ਤੁਹਾਨੂੰ ਜਿਹੜੇ ਨੇ ਉਹ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਹਿਮਾਚਲ ਪ੍ਰਦੇਸ਼ ਤੇ ਗੁਜਰਾਤ ਦੀਆਂ ਚੋਣਾਂ ਜਿਹੜੀਆਂ ਨੇ ਉਹਨਾਂ ਨੂੰ ਧਿਆਨ ਚ ਜ਼ਰੂਰ ਰੱਖਿਓ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਦੇ ਵੇਲੇ ਉਹਨਾਂ ਨੂੰ ਕਦੇ ਵਿਸਾਰੇ ਹੋ ਨਾ ਫਿਰ ਤੁਸੀਂ ਸਹੀ ਨਤੀਜਾ ਨਹੀਂ ਕੱਢ ਸਕੋਗੇ ਜੇ ਤੁਸੀਂ ਇਹਦਾ ਚੋਣਾਂ ਨੂੰ ਭੁੱਲ ਗਏ ਜੀ ਮੈਨੂੰ ਤਾਂ ਹਾਸੀ ਆ ਗਈ ਗਿੱਲ ਸਾਹਿਬ ਕਈ ਇੱਕ ਗੱਲ ਦੇ ਉੱਤੇ ਤੁਸੀਂ ਕਿਹਾ ਵੀ ਗੁਜਰਾਤ ਦੇ ਸਾਡੇ ਹਾਸੀ ਹੁੰਦੀ ਆ ਹਾਂਜੀ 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 ਮੈਂ ਕਹਿੰਦਾ ਤੁਸੀਂ ਕਿਹਾ ਸੀ ਨਾ ਗੁਜਰਾਤ ਦੇ ਹਾਸਾ ਹੁੰਦਾ ਵਾ ਪਟਿਆਲੇ ਵਾਲੇ ਪਾਸੇ ਹਾਸੀ ਹੁੰਦੀ ਆ ਨਹੀਂ ਚਲੋ ਹਾਸਾ ਕਹਿ ਦਈਏ ਆਪਾਂ ਹਾਸੀ ਜਾਂ ਹਾਸਾ ਗੱਲ ਤਾਂ ਉੱਥੇ ਆ ਕੇ ਨਿਬੜ ਜਾਂਦੀ ਹੈ ਹਾਸਾ ਹੋਰ ਵੀ ਵਧੀਆ
ਤੁਹਾਡੇ ਵਾਲਾ ਹਾਦਸਾ ਕਹਿਣ ਦਾ ਮਤਲਬ ਹੋਰ ਵੀ ਚੰਗਾ ਲੱਗਦਾ। ਚਲੋ ਮੈਂ ਹੁਣ ਅੱਗੇ ਨੂੰ ਹਾਦਸਾ ਵੀ ਕਹਿੰਦਾ ਨਹੀਂ, ਇਹ ਤਾਂ ਰੋਹ ਦੀਆਂ ਗੱਲਾਂ ਨੇ ਆਪਣੀਆਂ ਸਾਡੀ ਦਾ ਜਿੰਨਾ ਹੁਣ ਕੀ ਕਹੀਏ ਇਹਨਾਂ ਗੱਲਾਂ ਨੂੰ। ਠੀਕ ਹੈ, ਜੇ ਇਹਨਾਂ ਗੱਲਾਂ ਤੇ ਦਿਲ ਤੇ ਲਾਉਣ ਲੱਗੇ ਤਾਂ ਹੁਣ ਤੱਕ ਕਈ ਕਿੰਨਾ ਸਮਾਂ ਹੋ ਗਿਆ, ਗੱਲ ਸਾਹਿਬ ਖਾਨੀ ਕਿੱਥੋਂ ਕਿੱਥੇ ਚਲੀ ਜਾਂਦੀਆਂ ਗੱਲਾਂ। ਏਦਾਂ ਤਾਂ ਪਹਿਲਾਂ ਰਮਾਣਾ ਸਾਹਿਬ ਵੀ ਰਹੇ ਨੇ, ਹੋਰ ਵੀ ਬੰਦੇ ਬਹੁਤ ਰਹੇ ਨੇ ਦਿਲ ਤੇ ਲਾਉਣ ਵਾਲੀਆਂ, ਦਿਲ ਤੇ ਨਹੀਂ ਲਾਈਦੀ ਜੋ ਮਰਜ਼ੀ ਹੋ ਜਾਵੇ। ਗੱਲ ਸਾਹਿਬ ਮੈਂ ਤਾਂ ਇਹ ਕਹਿ ਰਿਹਾ ਸੀ ਕਿ ਮੈਂ ਆਪਣੀ ਗੱਲ ਨਾ ਭੁੱਲ ਜਾਵਾਂ ਵੀ ਜੇ ਕਿਤੇ ਏਦਾਂ ਦੀ ਗੱਲ ਆਪਾਂ ਜੇ ਹਾਸੇ ਵਾਲੀ ਗੱਲ ਤੇ ਜਾਣ ਦੀ ਕਰਦੇ ਤਾਂ ਪੰਜਾਬੀਆਂ ਦੇ ਉੱਤੇ ਮੈਨੂੰ ਕਈ ਵਾਰੀ ਗੁੱਸਾ ਵੀ ਬਹੁਤ ਆਉਂਦਾ। ਆ ਹੁਣ ਇਕੱਠੇ ਹੋ ਰਹੇ ਨੇ ਨਾ ਸਾਰੇ ਅਕਾਲੀ ਦਲ ਸਾਰੇ ਸਿਮਰਜੀਤ ਸਿੰਘ ਮਾਨ ਤੇ ਸ਼ਰਨਾ ਧੜਾ, ਮਨਜੀਤ ਸਿੰਘ ਜੀ ਕੇ, ਆਪਣੇ ਸੁਖਬੀਰ ਸਿੰਘ ਬਾਦਲ ਜਿੰਨੇ ਵੀ ਨੇ ਸਾਰੇ ਇਕੱਠੇ ਹੋ ਕੇ ਕਹਿੰਦੇ ਹੁਣ ਮੌਕਾ ਹੈ ਬਾਈ, ਹੁਣ ਇਕੱਠੇ ਹੋ ਜਾਓ ਤਾਂ ਪੰਥ ਬਚੂਗਾ। ਭਰਾਵੋ ਪੰਥ ਤਾਂ ਪਹਿਲਾਂ ਬਚਿਆ ਹੀ ਹੋਇਆ ਸੀ, ਤੁਹਾਡੇ ਕਰਕੇ ਪੰਥ ਦਾ ਨੁਕਸਾਨ ਹੋਇਆ, ਹੁਣ ਤੁਹਾਨੂੰ ਇਹ ਪੰਗਾ ਪੈ ਰਿਹਾ, ਤੁਸੀਂ ਮਰ ਰਹੇ ਹੋ ਤਾਂ ਤੁਸੀਂ ਇਕੱਠੇ ਹੋਣੇ। ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਇਹਦੇ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਸੋ ਇਸੇ ਤਰ੍ਹਾਂ ਜਿਵੇਂ ਹਿਮਾਚਲ ਤੇ ਗੁਜਰਾਤ ਦੀ ਤੁਸੀਂ ਗੱਲ ਕਰੀ ਹੈ, ਇੱਕ ਪਤਾ ਨਹੀਂ ਕੌਣ ਕੌਣ ਇਹਦੇ ਪਿੱਛੇ ਕਿੱਧਰ ਨੂੰ ਜਾਊ, ਪਰ ਲੋਕ ਸਮਝਦਾਰ ਹੋਣੇ ਚਾਹੀਦੇ ਤਾਂ ਹੀ ਗੱਲ ਬਣੂਗੀ। ਜੀ ਗਿੱਲ ਸਾਹਿਬ। ਹਾਂ ਬਿਲਕੁਲ ਬਿਲਕੁਲ ਕਹਿਣਾ ਜੀ, ਦੇਖੋ ਗੱਲ ਜਿਵੇਂ ਹੁਣ ਤੁਸੀਂ ਅਕਾਲੀ ਦਲ ਦੇ ਇਕੱਠੇ ਹੋਣ ਦੀ ਗੱਲ ਕੀਤੀ ਹੈ, ਇਹ ਪਹਿਲਾ ਮੌਕਾ ਨਹੀਂ ਹੈ। ਇਸ ਤੋਂ ਪਹਿਲਾਂ ਜਦੋਂ ਬਲੂਸਟਾਰ ਆਪਰੇਸ਼ਨ ਹੋਇਆ, ਬਲੂਸਟਾਰ ਆਪਰੇਸ਼ਨ ਤੋਂ ਬਾਅਦ ਪੰਥ ਨੂੰ ਇਕੱਠਾ ਕਰਨ ਦੀ ਚਰਚਾ ਸ਼ੁਰੂ ਹੋਈ, ਪਰ ਇਹਨੂੰ ਚਰਚਾ ਕਰਦਿਆਂ ਕਰਦਿਆਂ 10 ਸਾਲ ਲੰਘੇ ਤੇ ਆਖਰ ਮਈ ਮਹੀਨੇ ਚ ਜਾ ਕੇ 1994 ਦੇ ਵਿੱਚ ਜਦੋਂ ਬੈਂਸਲ ਦੀ ਸਰਕਾਰ ਮੌਜੂਦ ਸੀ ਤਾਂ 1994 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਗਠਨ ਹੋਇਆ ਸੀ, ਉਹ ਵੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਤੇ ਅਕਾਲ ਤਖ਼ਤ ਦੇ ਹੁਕਮਾਂ ਦੇ ਉੱਤੇ। ਕਈ ਸਾਰੇ ਅਕਾਲੀ ਦਲ ਭੰਗ, ਹੁਣ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਅੰਮ੍ਰਿਤਸਰ ਉਹਦਾ ਨਾਂ ਰੱਖ ਦਿੱਤਾ ਗਿਆ ਪਿੱਛੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਉਹਦੀ ਨੀਂਹ ਰੱਖੀ ਸੀ ਅਕਾਲ ਤਖ਼ਤ ਸਾਹਿਬ ਦੇ ਉੱਤੇ, ਤੇ ਉਹਦੇ ਪ੍ਰਧਾਨ ਬਣਾ ਦਿੱਤੇ ਗਏ ਸੀ ਸਰਬਜੀਤ ਸਿੰਘ ਮਾਨ, ਤੇ ਮੁੜ ਕੇ ਸਰਬਜੀਤ ਸਿੰਘ ਮਾਨ ਉਹਨਾਂ ਨੇ ਜੋ ਕੁਛ ਕੀਤਾ ਜੋ ਨਾ ਕੀਤਾ ਜਿਹੜਾ ਜਿਹੜਾ ਉਹਨਾਂ ਦਾ ਜੋ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਜਾਂ ਜੋ ਉਹ ਕਰਦੇ ਨੇ ਉਹ ਕਿਸੇ ਤੋਂ ਗੁੱਝਾ ਨੀ ਹੈ, ਲੁਕਿਆ ਛਿਪਿਆ ਨੀ। ਮੈਨੂੰ ਮੈਂ ਤਾਂ ਤੁਹਾਨੂੰ ਉਹ ਵੀ ਯਾਦ ਕਰਾ ਦਿੰਦਾ ਵੀ ਜਦੋਂ ਪਿੱਛੇ ਜੇ ਜਦੋਂ ਇਹ ਅਮਰਗੜ੍ਹ ਤੋਂ ਚੋਣ ਲੜ ਰਹੇ ਸੀ ਨਾ ਤਾਂ ਕੁਛ ਸੱਜਣਾਂ ਨੇ ਤਾਂ ਖਾਸ ਤੌਰ ਤੇ ਦੀਪ ਸਿੱਧੂ ਨੂੰ ਉੱਥੇ ਬੋਲਦਿਆਂ ਇਹ ਗੱਲ ਕਹੀ ਵੀ ਪੰਜਾਬੀਆਂ ਨੇ ਖਾਸ ਤੌਰ ਤੇ ਸਿੱਖਾਂ ਨੇ ਸਿਮਰਜੀਤ ਸਿੰਘ ਮਾਨ ਹੋਰਾਂ ਦੀਆਂ ਕੁਰਬਾਨੀਆਂ ਦਾ ਮੁੱਲ ਨਹੀਂ ਪਾਇਆ। ਤੇ ਮੈਨੂੰ ਫਿਰ ਇਹ ਗੱਲ ਪੋਸਟ ਪਾਉਣੀ ਪਈ, ਮੈਂ ਲਿਖਿਆ ਸੀ, ਤੇ ਜੇ ਤੁਹਾਡਾ ਯਾਦ ਹੋਵੇ ਆਪਾਂ ਆਪਣੇ ਪ੍ਰੋਗਰਾਮ ਚ ਵੀ ਚਰਚਾ ਵੀ ਕੀਤੀ ਵੀ ਤੁਸੀਂ ਕਹਿੰਦੇ ਹੋ ਪੰਜਾਬੀਆਂ ਨੇ ਮੁੱਲ ਨੀ ਪਾਇਆ। ਮੈਂ ਕਹਿੰਦਾ ਬਈ ਸਵਾਲ ਇਹ ਨਹੀਂ ਹੈ ਵੀ ਪੰਜਾਬੀਆਂ ਨੇ ਸਿਮਰਜੀਤ ਮਾਨ ਦੀ ਕੁਰਬਾਨੀ ਦਾ ਮੁੱਲ ਪਾਇਆ ਜਾਂ ਨਹੀਂ ਪਾਇਆ, ਮੇਰਾ ਤਾਂ ਸਵਾਲ ਇਹਨੂੰ ਉਲਟਾ ਹੈ ਵੀ ਜਿੱਡਾ ਵੱਡਾ ਸਮਰਥਨ ਪੰਜਾਬ ਦੇ ਲੋਕਾਂ ਨੇ ਖਾਸ ਤੌਰ ਤੇ ਸਿੱਖਾਂ ਨੇ ਸਿਮਰਜੀਤ ਸਿੰਘ ਮਾਨ ਨੂੰ ਦਿੱਤਾ ਸੀ, ਸਿਮਰਜੀਤ ਮਾਨ ਨੇ ਉਹਦਾ ਕੀ ਮੁੱਲ ਪਾਇਆ, ਸਵਾਲ ਇਹ ਸੀ। ਜਦੋਂ ਲਗਾਤਾਰ ਐਂਡ ਤੱਕ ਪਾਉਂਦੇ ਰਹਿਣਗੇ ਉਹ ਜਦ ਤੱਕ 1999 ਦੀਆਂ ਜਿਹੜੀਆਂ ਚੋਣਾਂ, ਹਾਂ 1999 ਦੀਆਂ ਚੋਣਾਂ ਦੇ ਵਿੱਚ ਸਿਮਰਜੀਤ ਸਿੰਘ ਮਾਨ ਨੂੰ 94% ਲੋਕਾਂ ਨੇ ਵੋਟ ਪਾਈ ਸੀ, 94 ਬਿਲਕੁਲ ਬਿਲਕੁਲ, ਤੇ 5 ਲੱਖ ਤੋਂ ਉੱਤੇ ਤੇ ਉਹ ਜਿੱਤਿਆ ਸੀ। ਉਹਨੂੰ ਪੁੱਛੋ ਵੀ ਉਹਨੇ ਮੁੱਲ ਕੀ ਪਾਇਆ, ਉਹ ਕਿਰਪਾਨ ਪਾਰਲੀਮੈਂਟ ਜਵਾਨੀ ਸਾਰੀ ਖਾਲਿਸਤਾਨ ਦੇ ਮੁੱਦੇ ਦੇ ਉੱਤੇ ਉੜਾਤੀਆਂ ਫੱਕੀਆਂ ਮਾਂ ਦੇ ਪੁੱਤ ਨੇ, ਰੋਡ ਤੇ ਪੰਜਾਬੀ ਨੌਜਵਾਨ ਖਤਮ ਕਰਤੇ ਪਰਿਵਾਰਾਂ ਦੇ ਪਰਿਵਾਰ, ਆਹ ਮੁੱਲ ਪਾਇਆ, ਡਰ ਪਾਈ ਜਾਂਦਾ ਹਟਦਾ ਨੀ ਹੈਗਾ। ਹਾਂਜੀ ਚਲੋ ਅੱਗੇ ਚੱਲੀਏ ਹੁਣ ਆਪਾਂ, ਬਿਲਕੁਲ ਛੋਟੀ ਜੀ ਬ੍ਰੇਕ ਤੋਂ ਬਾਅਦ ਚੱਲਦੇ ਹਾਂ ਅਗਲੇ ਮੁੱਦੇ ਵੱਲ। ਜੀ ਰੇਡੀਓ ਚੰਨ ਪਰਦੇਸੀ ਤੇ ਡੀਜੇ ਸੋਨੀ ਐਂਟਰਟੇਨਮੈਂਟ ਵਾਲੇ ਕਰਾ ਰਹੇ ਨੇ ਇੰਡੀਅਨ ਐਪਲਸ ਇੰਡੀਆਨਾ ਦੇ ਵਿੱਚ ਕਰਨ ਔਜਲਾ ਦਾ ਸ਼ੋਅ, ਯਾਦ ਰੱਖਣਾ 14 ਮਈ। ਵਧੇਰੀ ਜਾਣਕਾਰੀ ਲਈ ਕਾਲ ਕਰੋ ਦਰਸ਼ਨ ਬਸਰਾਓ 815-557-5999। ਡੀਜੇ ਸੋਨੀ
513-600-4447 या फिर जसप्रीत गोलेवाला जी 317-410-9173। गल साहब तीन क दिन रह गए ने, बस दो तीन दिन ने करना उजले दे शो दे विच रेडियो चंद परदेसी डीजे सोनी ते गोलेवाला दे वालों जड़ा ए बड़ा प्रोग्राम किया जा रहा है मिडवेस्ट दे विच। सो बेनती है कि बढ़ चढ़ के ऑनलाइन टिकटा मिल रही ने लै लो, ये बाद सानू दोष ना दियो। गल साहब जे गल करिए सौंडे घर पिंड पिंड वखरा जाए, सौंडे घर पिंड पिंड छोटा जाए फैसले बड़े, की है कहानी? हां जी देखो पहला तो मोही अजीब किस्म का लगता ना, सौंडे घर, सौंडे घर एक पिंड का ना है, पिंड बड़ा छोटा है, 1000 की आबादी है, पर फैसला उन्होंने एडा वड्डा किया ਉਹ ਸਾਰੇ ਦੇਸ਼ ਲਈ ਇੱਕ ਚਾਨਣ ਮਿਨਾਰਾ ਬਣ ਗਿਆ। ਪਹਿਲਾਂ ਤੇ ਪਿੰਡ ਬਾਰੇ ਦੱਸੋ ਕਿੱਥੇ ਹੈ। ਹਾਂ ਮੈਂ ਉਹੀ ਦੱਸਣ ਲੱਗਾ, ਹਾਂਜੀ ਮੈਂ ਦੱਸਣ ਲੱਗਿਆ, ਮਹਾਰਾਸ਼ਟਰ ਦੇ ਵਿੱਚ ਹੈ ਇਹ ਪਿੰਡ, ਮਹਾਰਾਸ਼ਟਰ ਦੇ ਵਿੱਚ ਰਤਨਾਗਿਰੀ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ ਹੈ, ਰਤਨਾਗਿਰੀ ਜ਼ਿਲ੍ਹੇ ਦਾ, ਆਬਾਦੀ ਸਿਰਫ 1000 ਆ ਤੇ ਇਸ ਪਿੰਡ ਚ ਹਰ ਜਾਤੀ ਧਰਮ ਦੇ ਲੋਕ ਇਕੱਠੇ ਰਹਿੰਦੇ ਨੇ। ਇਸ ਪਿੰਡ ਦੇ ਰਾਹ ਦੇ ਉੱਤੇ ਇੱਕ ਬੋਰਡ ਲਾਤਾ ਜੀ, ਅੱਛਾ, ਜਿੱਥੇ ਇਸ ਪਿੰਡ ਨੂੰ ਰਾਹ ਜਾਂਦਾ ਉੱਥੇ ਇੱਕ ਬੋਰਡ ਲਾਤਾ ਤਵਾੜਾ ਜੀ, ਉਹ ਬੋਰਡ ਲੋਕਾਂ ਦੀ ਖਿੱਚ ਦਾ ਕੇਂਦਰ ਬਣ ਗਿਆ। ਅੱਛਾ, ਉਸ ਬੋਰਡ ਦੇ ਉੱਤੇ ਕੀ ਲਿਖਿਆ? ਹਾਂ, ਉਸ ਬੋਰਡ ਦੇ ਉੱਤੇ ਇਹ ਲਿਖਿਆ ਬਈ ਆਉਣ ਵਾਲੇ 100 ਸਾਲਾਂ ਚ ਸਾਡਾ ਪਿੰਡ ਆਪਣੀ ਏਕਤਾ ਬਣਾ ਕੇ ਰੱਖੂਗਾ, ਸਾਡੇ ਪਿੰਡ ਚ ਪਿੰਡ ਦੰਗੇ ਨੀ ਹੋ ਸਕਦੇ, ਕੋਈ ਜ਼ੋਰ ਲਾ ਲਵੇ, ਅਸੀਂ ਆਪਣੇ ਪਿੰਡ ਦੀ ਏਕਤਾ ਨੀ ਟੁੱਟਣ ਦੇਣੀ, 100 ਸਾਲਾਂ ਚ ਸਾਡਾ ਪਿੰਡ ਇਕੱਠਾ ਰਹੂਗਾ। ਹਾਂ, ਬਾਹਰ ਬੋਰਡ ਲਾਤਾ ਭਈ ਸਾਡੇ ਪਿੰਡ ਚ ਐਸੇ ਲੋਕਾਂ ਦੇ ਬਣਨ ਲਈ ਥਾਂ ਨੀ ਹੈ ਜਿਹੜੇ ਲੋਕਾਂ ਨੂੰ ਆਪਸ ਚ ਲੜਾਉਂਦੇ ਨੇ ਧਰਮਾਂ ਦੇ ਨਾਂ ਤੇ ਜਾਤਾਂ ਦੇ ਨਾਂ ਤੇ, ਉਹ ਲੋਕ ਸਾਡੇ ਪਿੰਡ ਚ ਪੈਰ ਨਾ ਪਾਉਣ, ਸਾਡਾ ਪਿੰਡ ਆਪਣੀ ਏਕਤਾ ਕਾਇਮ ਰੱਖੂਗਾ ਔਰ ਸਾਡੇ ਪਿੰਡ ਦੇ ਵਿੱਚ ਕਦੇ ਝਗੜਾ ਨਹੀਂ ਹੋਊਗਾ ਔਰ ਅਗਲੇ 100 ਸਾਲ ਲਈ ਲਿਖਤੀ ਸਮਝੌਤਾ ਅਸਥਾਨ ਦੇ ਉੱਤੇ ਲਿਖ ਕੇ ਕਰਤਾ। ਅੱਛਾ ਰਾਣਾ ਜੀ, ਹਾਂ, ਔਰ ਤੁਹਾਨੂੰ ਪਤਾ ਪਿਛਲੇ ਦਿਨੀ ਜਹਾਂਗੀਰਪੁਰੀ ਚ, ਕਰਨਾਟਕਾ ਦੇ ਵਿੱਚ ਤੇ ਹੋਰ ਕਿੰਨੀਆਂ ਥਾਵਾਂ ਦੇ ਉੱਤੇ ਜਿਵੇਂ ਆ ਜਿਹੜੇ ਲਾਂਬੂ ਲਾਉਣ ਵਾਲੇ ਦੇਸ਼ ਨੂੰ ਪੂਰੇ ਕਰਦੇ ਨੇ, ਇਹਨਾਂ ਨੇ ਅੱਗ ਲਾਉਣ ਦੀ ਕਸਰ ਕੋਈ ਛੱਡੀ ਨਹੀਂ ਹੈ ਜੀ, ਚਾਹੇ ਉਹ ਹਨੂਮਾਨ ਜਯੰਤੀ ਦੇ ਨਾਂ ਦੇ ਉੱਤੇ ਸ਼ੋਭਾ ਯਾਤਰਾ ਹੋਵੇ, ਚਾਹੇ ਉਹ ਰਾਮਨੌਮੀ ਦੇ ਨਾਂ ਤੇ ਹੋਵੇ, ਤੇ ਹੁਣ ਤੁਸੀਂ ਇਹ ਵੀ ਦੇਖਿਆ ਹੋਣਾ ਵੀ ਕਈ ਥਾਵਾਂ ਦੇ ਉੱਤੇ ਜਦੋਂ ਮਸਜਿਦਾਂ ਦੇ ਬਾਹਰ ਡੀਜੇ ਵਜਾਉਣ ਲਈ ਸ਼ਿਵਸੈਨਾ ਵਾਲੇ ਜਾਂ ਉਹ ਜਿਹੜੇ ਸ਼ਿਵਸੈਨਾ ਵਾਲੇ ਨੀ ਉਹਦੇ ਵਾਲੇ ਮਨਸੇ ਵਾਲੇ ਲੋਕ ਆਏ, ਤੁਹਾਡਾ ਜੀ ਇੱਕ ਚੰਗੀ ਸ਼ੁਰੂਆਤ ਹੋ ਗਈ ਮੈਂ ਤਾਂ ਸਮਝਦਾ ਇਹ ਦੇਸ਼ ਦੇ ਵਿੱਚ, ਕਿਉਂਕਿ ਆਖਿਰ ਕਿੰਨਾ ਕੁ ਲੋਕ ਝੱਲ ਸਕਦੇ ਸੀ। ਹੁਣ ਜਦੋਂ ਮੈਂ ਕਈ ਵੀਡੀਓ ਦੇਖੀਆਂ ਨੇ ਕਈ ਵੱਖ ਵੱਖ ਥਾਵਾਂ ਦੇ ਉੱਤੇ ਮਸਜਿਦਾਂ ਦੇ ਬਾਹਰ ਜਿੱਥੇ ਉਹ ਡੀਜੇ ਵਜਾਉਣ ਆਏ, ਮੁਸਲਮਾਨਾਂ ਨੇ ਤਾਂ ਉਹਨਾਂ ਨੂੰ ਕੁਛ ਨੀ ਕਿਹਾ, ਉਸ ਇਲਾਕੇ ਦੇ ਹਿੰਦੂਆਂ ਨੇ ਤੰਬੇ ਚੱਕ ਲਏ ਤੇ ਗਿੱਟੇ ਛਾਂਗ ਤੇ ਉਹਨਾਂ ਦੇ ਤੇ ਭੱਜਦਿਆਂ ਨੂੰ ਰਾਹ ਨੀ ਲੱਭਿਆ, ਗੱਡੀਆਂ ਗੁੱਡੀਆਂ ਛੱਡ ਕੇ ਉੱਡ ਗਏ। ਇਹਨੂੰ ਕਹਿੰਦੇ ਨੇ ਦੇਸ਼ ਕਦੋਂ ਜਾਗ ਪੈਣਾ ਵਾ ਇਹਦਾ ਕੋਈ ਪਤਾ ਨੀ। ਆ ਸਾਡੇ ਗੁਆਂਢ ਸ੍ਰੀਲੰਕਾ ਦੇ ਵਿੱਚ ਜਿਵੇਂ ਫਿਰਕਾ ਪ੍ਰਸਤੀ ਨੇ ਸਿਰ ਚੱਕਿਆ, ਰਾਜਪਕਸ਼ੇ ਨੇ ਜਿਵੇਂ ਜਿਸ ਢੰਗ ਨਾਲ ਉੱਥੇ ਪੁਰਾਣੀਆਂ ਇਮਾਰਤਾਂ ਜਿਵੇਂ ਆ ਹੁਣ ਸਾਡੇ ਲੱਗੇ ਹੋਏ ਨੇ ਨਾ, ਬਈ ਜੀ ਆਹ ਫਲਾਨੇ ਤੋਂ ਵੀ ਮੰਦਰ ਸੀ, ਉਹ ਫਲਾਨੇ ਤੋਂ ਵੀ ਉਹ ਸੀ, ਫਲਾਨੇ ਤੋਂ ਵੀ ਆਹ ਸੀ, ਹੁਣ ਤੁਹਾਡਾ ਜੀ ਜਿਸ ਥਾਂ ਤੇ ਮੇਰਾ ਘਰ ਆਇਆ ਹੋ ਸਕਦਾ ਕੱਲ ਇੱਥੇ ਸ਼ਮਸ਼ਾਨ ਘਾਟ ਹੋਵੇ 100 ਸਾਲ ਪਹਿਲਾਂ, ਕੀ ਕਹਿ ਸਕਦੇ? ਕਈ ਵਾਰੀ ਤੁਸੀਂ ਜਦੋਂ ਆਪਦੇ ਖੇਤ ਦੇ ਵਿੱਚ ਹਲ ਵਾਹੁੰਦੇ ਹੋ ਤੇ ਉੱਥੇ ਤੁਹਾਨੂੰ ਕੋਈ ਹੱਡੀ ਚੱਕਰ ਜਾਂਦੀ ਹੈ, ਹੱਡੀ ਮਿਲ ਜਾਂਦੀ ਹੈ, ਤੇ ਹੋ ਸਕਦਾ ਉੱਥੇ ਕੋਈ ਕਿਸੇ ਵੇਲੇ ਕਬਰਸਤਾਨ ਹੋਵੇ, ਹੱਡੀਆਂ ਪੁਰਾਣੇ ਬੰਦਿਆਂ ਦੀਆਂ ਮਨੁੱਖੀ ਪਿੰਜਰ ਦੀਆਂ ਹੋਣ, ਇਹ ਕੋਈ ਜ਼ਰੂਰੀ ਨਹੀਂ ਹੈ ਵੀ ਜਿਹੜੀ ਚੀਜ਼ ਅੱਜ ਜਿੱਥੇ ਹੈ ਉਹ ਕੱਲ ਨੂੰ ਇੱਥੇ ਹੀ ਰਹੂ। ਅੱਜ ਇਹਨੂੰ ਗੰਦਾ ਨਾਲਾ ਕਹਿੰਦੇ ਨੇ, ਹੁਣ ਕਿਸੇ ਵੇਲੇ ਇਹਨੂੰ ਬੁੱਢਾ ਨਾਲਾ ਕਹਿੰਦੇ ਸੀ ਤੇ ਕਿਹਾ ਤਾਂ ਇਹ ਵੀ ਜਾਂਦਾ ਵੀ ਸਤਲੁਜ ਦਰਿਆ ਇੱਥੋਂ ਦੀ ਲੱਗਦਾ ਸੀ ਤੇ ਹੁਣ 20 ਕਿਲੋਮੀਟਰ ਗਾਹਾਂ ਵਗਦਾ। ਇਹਦਾ ਮਤਲਬ ਹੈ ਦਰਿਆ ਵੀ ਰਾਹ ਬਦਲਦੇ ਨੇ, ਧਰਤੀ ਦੇ ਉੱਤੇ ਵੀ ਜਿੱਥੇ ਅੱਜ ਖੇਤੀ ਹੋ ਰਹੀ ਆ ਕੱਲ ਨੂੰ ਹੋ ਸਕਦਾ ਇਲਾਕਾ ਬੰਜਰ ਹੋ ਜਾਵੇ, ਜਿਹੜਾ ਅੱਜ ਬੰਜਰ ਪਿਆ ਵਾ ਹੋ ਸਕਦਾ ਕੱਲ ਨੂੰ ਉਪਜਾਊ ਹੋ ਜਾਵੇ।
ਆ ਰਾਜਸਥਾਨ ਜਿੱਥੇ ਕਦੇ ਮੀਂਹ ਪੈਂਦਾ ਸੁਣਿਆ ਨੀ ਸੀ ਹੁਣ ਉੱਥੇ ਹਰੇ ਬਾਈ ਦਿਖਾਈ ਦੇ ਰਹੀ ਆ ਤੇ ਮੇਰੇ ਹਿਸਾਬ ਨਾਲ ਜੇ ਆਹੀ ਹਾਲ ਰਿਹਾ ਤੇ ਪੰਜਾਬ ਚ ਅਗਲੇ ਹੀ 25 ਸਾਲਾਂ ਚ ਬੰਜਰ ਬਣ ਜਾਣਾ ਸੋ ਇੱਥੇ ਫਿਰ ਕੀ ਹੁੰਦਾ ਰਿਹਾ ਕੀ ਨਹੀਂ ਹੁੰਦਾ ਰਿਹਾ ਇਸ ਤਰ੍ਹਾਂ ਨੂੰ ਮੁੱਦਾ ਬਣਾ ਕੇ ਜਿਵੇਂ ਦੇਸ਼ ਦੇ ਵਿੱਚ ਗਰਕੂ ਅੱਗ ਲਾਈ ਜਾ ਰਹੀ ਆ ਉਹਨਾਂ ਤੇ ਜਿਹੜੇ ਅਸਲ ਮੁੱਦੇ ਨੇ ਉਹਨਾਂ ਤੋਂ ਧਿਆਨ ਲੋਕਾਂ ਦਾ ਖਿੱਚਿਆ ਜਾ ਰਿਹਾ ਤਾਂ ਉਹਦੇ ਬਾਰੇ ਭਾਵੇਂ ਪਿੰਡ ਛੋਟਾ ਪਰ ਸੈਤਲਾ ਵੱਡਾ ਸਭ ਕੇ ਸੁਣਾਤਾ ਹੋਵੇ ਤੁਹਾਡਾ ਜੀ ਇਸ ਸਮਝੌਤਾ ਜਿਹੜਾ ਇਹਦੀ ਚਰਚਾ ਸਾਰੇ ਦੇਸ਼ ਚ ਹੋ ਰਹੀ ਅੱਛਾ ਹੈਲੋ ਹਾਂਜੀ ਮੈਨੂੰ ਆਵਾਜ਼ ਆਉਂਦੀ ਹੈ ਤੁਹਾਡੀ ਤੁਹਾਨੂੰ ਆਵਾਜ਼ ਆਉਂਦੀ ਮੇਰੀ ਹੈਲੋ ਮੈਨੂੰ ਤਾਂ ਆਵਾਜ਼ ਆਉਂਦੀ ਤੁਹਾਡੀ ਗੱਲ ਸਾਹਿਬ ਹਾਂ ਮੈਨੂੰ ਆਵਾਜ਼ ਮੈਨੂੰ ਹਟ ਗਈ ਸੀ ਭਾਜੀ ਨਹੀਂ ਮੇਰੀ ਪੂਰੀ ਹੋ ਸਕਦਾ ਹੋ ਸਕਦਾ ਠੀਕ ਹੈ ਜੀ ਹੁਣ ਤਾਰ ਹਿਲ ਗਈ ਬਿਲਕੁਲ ਹਾਂਜੀ ਇਸ ਫੈਸਲੇ ਦੀ ਤੁਹਾਡਾ ਜੀ ਸਾਰੇ ਪਾਸੇ ਬੜੀ ਚਰਚਾ ਵੀ ਹੋ ਰਹੀ ਹੈ ਇਹਦੀ ਸ਼ਲਾਘਾ ਵੀ ਹੋ ਰਹੀ ਹੈ ਸਮਝੌਤਾ ਕਿਉਂ ਕੀਤਾ ਇਹਦੇ ਬਾਰੇ ਪਿੰਡ ਦੇ ਇੱਕ ਅਧਿਆਪਕ ਨੇ ਅਬਦੁੱਲਾ ਆਨੰਦ ਗਾਵਕਰ ਉਹਨਾਂ ਦਾ ਕਹਿਣਾ ਇਹ ਆ ਵੀ ਸਾਡੇ ਜਿਹੜੇ ਗੁਰੂ ਜੀ ਸੀ ਉਹ ਪਾਲਗੜ ਤੋਂ ਦਪੋਲੀ ਵਿੱਚ ਹਾਈ ਸਕੂਲ ਜਾਂਦੇ ਸਮੇਂ ਇਸ ਪਿੰਡ ਦੇ ਵਿੱਚੋਂ ਨਦੀ ਪਾਰ ਕਰਦੇ ਹੁੰਦੇ ਸੀ ਅੱਛਾ ਤੇ ਬਾਅਦ ਦੇ ਵਿੱਚ ਉਹਨਾਂ ਨੇ ਸੰਦੇਸ਼ ਦਿੱਤਾ ਵੀ ਸੰਸਾਰ ਚ ਪਿਆਰ ਫੈਲਾਉਣਾ ਅਸਲ ਧਰਮ ਹੈ ਉਹ ਕਹਿੰਦੇ ਸਾਡੇ ਗੁਰੂਆਂ ਦਾ ਇਹ ਸੰਦੇਸ਼ ਹੈ ਵੀ ਦੁਨੀਆਂ ਦੇ ਵਿੱਚ ਪਿਆਰ ਫੈਲਾਉਣਾ ਜਿਹੜਾ ਉਹ ਅਸਲੀ ਧਰਮ ਤੇ ਅਸੀਂ ਤਾਂ ਜੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਉਸੇ ਨੂੰ ਅੱਗੇ ਤੋੜ ਰਹੇ ਹਾਂ ਅਸੀਂ ਕੋਈ ਨਵਾਂ ਕੰਮ ਨਹੀਂ ਕੀਤਾ ਉਹ ਕਹਿੰਦੇ ਇਹ ਜਿਹੜਾ ਏਕਤਾ ਸਮਝੌਤਾ ਇਹ ਤਾਂ ਕੀਤਾ ਤਾਂ ਕਿ ਪਿੰਡ ਦੀ ਸ਼ਾਂਤੀ ਕਦੇ ਭੰਗ ਨਾ ਹੋਵੇ ਤੇ ਏਕਤਾ ਸਦਾ ਕਾਇਮ ਰਹੇ ਤੇ ਇਸ ਸਮਝੌਤੇ ਦੇ ਉੱਪਰ ਪਿੰਡ ਦੇ ਹਿੰਦੂ ਮੁਸਲਮਾਨ ਬੁੱਧ ਮੋਦੀ ਧਰਮ ਦੇ ਲੋਕ ਵੀ ਉੱਥੇ ਵਸਦੇ ਨੇ ਉਹਨਾਂ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਤੇ ਸਭ ਨੇ ਦਸਤਖਤ ਕੀਤੇ ਸੌਂਦੇ ਘਰ ਜਿਹੜਾ ਪਿੰਡ ਹੈ ਤੁਹਾਡਾ ਜੀ ਇਹ ਕੁਦਰਤੀ ਸੁੰਦਰਤਾ ਨਾਲ ਭਰਪੂਰ ਪਿੰਡ ਹੈ ਇਹ ਪਿੰਡ ਤਿੰਨ ਦਰਿਆਵਾਂ ਦੇ ਸੰਗਮ ਦੇ ਉੱਤੇ ਬਣਿਆ ਹੋਇਆ ਇਹਨਾਂ ਚ ਪਾਲਗੜ ਨਦੀ ਮਦੀਸੀ ਨਦੀ ਤੇ ਇੱਕ ਪਿੰਡ ਦੀ ਛੋਟੀ ਨਦੀ ਇਹ ਤਿੰਨੋਂ ਉੱਥੋਂ ਦੀ ਲੰਘਦੀਆਂ ਨੇ ਤਿੰਨੋਂ ਉੱਥੇ ਮਿਲਦੀਆਂ ਨੇ ਤੇ ਸੌਂਦੇ ਘਰ ਜਿਹੜਾ ਗ੍ਰਾਮ ਪੰਚਾਇਤ ਆ ਉਹਨਾਂ ਨੇ ਪਿੰਡ ਦੇ ਪ੍ਰਵੇਸ਼ ਦੁਆਰ ਦੇ ਉੱਤੇ ਜਿਵੇਂ ਪਿੰਡਾਂ ਦੇ ਵਿੱਚ ਗੇਟ ਬਣੇ ਹੁੰਦੇ ਆ ਨਾ ਉਹਨਾਂ ਨੇ ਪ੍ਰਵੇਸ਼ ਦੁਆਰ ਦੇ ਉੱਤੇ ਇਸ ਸਮਝੌਤੇ ਦਾ ਬੋਰਡ ਲਾਤਾ ਲਿਖ ਕੇ ਵੱਡਾ ਕਰਕੇ ਤੇ ਇਹਨੂੰ ਦੇਖ ਕੇ ਸੜਕ ਤੋਂ ਵੀ ਲੰਘਣ ਵਾਲੇ ਲੋਕ ਚਰਚਾ ਕਰਦੇ ਨੇ ਪਿੰਡ ਦੀ ਤੰਤ ਮੁਕਤੀ ਕਮੇਟੀ ਦੇ ਚੇਅਰਮੈਨ ਸੰਜੇ ਖਾਨ ਵਿਲਕਰ ਨੇ ਕਿਹਾ ਕਿ ਦੇਸ਼ ਵਿੱਚ ਧਾਰਮਿਕ ਮਾਹੌਲ ਬਹੁਤ ਖਰਾਬ ਹੋ ਗਿਆ ਅਸੀਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸ਼ਾਂਤੀ ਸਮਝੌਤਾ ਕੀਤਾ ਤਾਂ ਜੋ ਸਾਡੇ ਪਿੰਡ ਉੱਪਰ ਇਸ ਮਾੜੇ ਮਾਹੌਲ ਦਾ ਅਸਰ ਨਾ ਪਵੇ ਅਸੀਂ ਪਾਲਗੜ ਬੀਟ ਦੇ ਪੁਲਿਸ ਇੰਸਪੈਕਟਰ ਵਿਕਾਸ ਪਵਾਰ ਦੀ ਮਦਦ ਨਾਲ ਇਹ ਸਾਂਝਾ ਕਦਮ ਚੁੱਕਿਆ ਤੇ ਸਮਝੌਤਾ 100 ਸਾਲ ਲਈ ਕੀਤਾ ਉਹ ਕਹਿੰਦੇ ਇਹ ਸਮਝੌਤਾ 100 ਸਾਲ ਲਈ ਤਾਂ ਕੀਤਾ ਪਰ 100 ਸਾਲ ਬਾਅਦ ਟੁੱਟਣਾ ਨੀ ਹੈ ਸੌਂਦੇ ਘਰ ਪਿੰਡ ਚ 400 ਮੁਸਲਮਾਨ ਵਸਦੇ ਆ ਟਵਾਣਾ ਜੀ 400 ਹੀ ਹਿੰਦੂ ਵਸਦੇ ਨੇ ਤੇ 200 ਦੇ ਕਰੀਬ ਬੋਧੀ ਪਰਿਵਾਰ ਵਸਦੇ ਨੇ ਤੇ 1000 ਦੀ ਆਬਾਦੀ ਆ ਸਮਝੌਤਾ ਕਰਨ ਨੂੰ ਕਹਿੰਦੇ ਟਾਈਮ ਲੱਗਿਆ ਇੱਕ ਮਿੰਟ ਦੇ ਵਿੱਚ ਇਹ ਫੈਸਲਾ ਅਸੀਂ ਕਰ ਲਿਆ ਤੇ 100 ਸਾਲ ਲਈ ਕੀਤਾ ਤੇ ਭਵਿੱਖ ਚ ਐਸਾ ਕਦੇ ਨਾ ਹੋਵੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੇ ਫੈਸਲੇ ਕਾਰਨ ਸੁਰੱਖਿਅਤ ਰਹਿਣਗੀਆਂ ਪਿੰਡ ਵਾਸੀ ਅਗਲ ਮਰੂਤੀ ਮਰਚਾਂਡੇ ਉਹ ਦੱਸਦੇ ਨੇ ਵੀ ਸਾਡੇ ਪਿੰਡ ਦੇ ਲੋਕ ਸ਼ਾਹੂ ਫੂਲੇ ਅੰਬੇਦਕਰ ਦੇ ਵਿਚਾਰਾਂ ਨੂੰ ਮੰਨਦੇ ਨੇ ਇਹ ਪਿੰਡ ਦੇ ਲੋਕ ਅੰਬੇਦਕਰ ਦੇ ਵਿਚਾਰਾਂ ਦੇ ਧਾਰਨੀ ਨੇ ਪਿਛਲੇ 50 ਸਾਲਾਂ ਤੋਂ ਕਿਸੇ ਸਾਡੇ ਪਿੰਡ ਚ ਤਾਂ ਝਗੜਾ ਹੀ ਨਾ ਹੋਇਆ ਕਦੇ ਪੜੋਸੀ ਵੀ ਆਈ ਸਾਡੇ ਪਿੰਡ ਤੁਸੀਂ ਨਾਂ ਲਿਆ ਸੀ ਇੱਕ ਮਰੂਤੀ ਮਰੂਤੀ ਨਾ ਹੈ ਉੱਥੇ ਕੋਈ ਹਾਂਜੀ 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 ਅਨਿਲ ਮਰੂਤੀ ਮਰਚੰਡੇ ਗੱਲ ਸਾਹਿਬ ਗਰੌਲਾ ਇੱਕ ਹੈ ਜੇ ਸਿਆਸੀ ਕਰੋਨਾ ਨਹੀਂ ਮੈਂ ਵੀ ਤੁਹਾਡੀ ਗੱਲ ਦੇ ਵਿੱਚ ਜੀ ਜੀ
चलो करो तुसी। हाँ उन्होंने एक गल दसी बड़ी कमाल दी तुहाड़ा जी, कहते पिछले 50 सालों च साडे पिंड दे लोक कदे आपस च नहीं लड़े, साडे पिंड कदे पुलिस नहीं आई, साडा कदे कोई मामला थाने नहीं गया। जे कोई माड़ा मोटा झगड़ा हो भी जाए तो कहते असीं पिंड ही निबेड़ लैंदे, तो सानू इस गल दे उत्ते बड़ा माण भी है। और वो जिहड़े अनिल मरूकी मरचांडे ने उन्होंने कहा भी मैं गरंटी दिना थानू भी यह समझौता सिर्फ 100 साल नहीं बल्कि सदा ले कर लिया, साडे पिंड कदे दंगा नहीं होगा। पिंड सौंदे घर के जिहड़े नौजवान ने उन्होंने भी हमायत की इस फैसले की, और पिंड वासी अलताफ पठान ने कहा यह है जिहड़ी गल मैं हुण कहण लग्गा तुहाडा जी, यह है कम की गल। जिहड़ा पिंड वासी उत्थों दा अलताफ पठान है वह कहिंदा भी साडे लई मसला धर्म है ही नहीं, साडे लई तां वड्डा मसला बेरोजगारी है, झगड़ा हो जाए तो कहते रोटी नहीं मिलती, सानू कहते रोज कमाउण खाण वालियां नूं अपनी जिंदगी जीउण लई संघर्ष करना पैंदा, ते जे कोई कोई दंगियां नूं पहल किवें दे सकदा इहो जे मामले। इस करके पिंड दीआं औरतां ने भी कहा भई असीं इस समझौते का हिस्सा है, और उन्होंने यह भी दस्या पुराना जी भी जिहड़े छोटे मोटे झगड़े ने आंढ गुआंढ बच्चे लड़ते कोई आपसी की होगी गल वो पिंड दीआं औरतां नबेड़ दिंदियां ने, बंदियां कोल भी गल नहीं जांदी, पिंड दे विच इन्नी एकता। सो इस करके यह जिहड़ा समझौता पिंड दे सरपंच इलियास नंद गावकर जिहड़े ने वो मुसलमान ने, इलियास नंद गावकर उन्होंने कहा भी सानू इस गल का बड़ा माण है, तो वह कहने भी असं कोशिश करा भी साडा जिहड़ा ब्लाक है ये साडे ब्लाक के सारे पिंड यहोजा फैसला कर, फिर कोशिश करा यह गल सारे जिले च पहले कि असं तो यह भी चाहते हैं भी यहोजा माहौल सारे देश च बन जाए तो साडा देश सच्ची मुची सोने की चिड़ी मुड़ के बन सकता। जी मैडम चलो शुक्र है तुहाडी गल पूरी होई, मैं तो एको गल कह के निबेड़ दूंगा इस गल नूं, इह देखना होगा जो कोई फराना खंडर ना उत्थे मिल जावे जिहड़ा किसे मुस्लिम धर्म दे नाल संबंधित होवे, जां फलानी कोई इहो जिही खंडर ना मिल जावे जिहड़ा हिंदू धर्म नाल संबंधित होवे, जिहदे किते जे कोरोना सियासत दी भेट चढ़ गया सौंडे घर पिंड फिर देखियो तुसीं 100 साल दी गल कर दिओ, ये तो भाजपा दे 2-4 साल च भंग जा पैण जानी है, बड़ा कुछ हो जाना उत्थे वह तो पता नहीं किन्ने उत्थे जाके की कर देना। जी बिल्कुल परतवाड़ा जी बहुत सारे पिंड मैं हुण ये देख रहा लगातार, क्योंकि जिवें बुलडोजर चलिया गुजरात सॉरी उत्तर प्रदेश दे विच उहदा विरोध नहीं सी हुंदा, लोग डरदे सी निकलदे नहीं सी, राजनीतिक पार्टियां वाले भी अंदर बड़े बैठे सी, इहदा विरोध करन नूं बाहर आउण लई हिम्मत नहीं सी जताउंदा। पर मैं सलाम करदा उस बीबी नूं वरिंदा करात जिन्हें जहांगीरपुरी दे विच बुलडोजर दे बुरे खड़के ललकारिया सी भी मैं फिर चंगा मेरे उत्ते चाड़ बुलडोजर, उस तों बाद तुहाड़ा जी गल चल पी, तो उस तों बाद उस जहांगीरपुरी दे विच जदों दोबारा बुलडोजर आया तो लोगों ने चलन नहीं दिता, हुण शाहीन बाग दे विच जदों इह उसारियां ढाउण लई गए तां इक नहीं कांग्रेस पार्टी समेत बाकी राजनीतिक पार्टियां आम आदमी पार्टी भी जिहड़ी हुण तां लुकी बैठी सी वह भी मैदान च आई और लोगों ने कहा साडे उत्तों भी लगा दिओ बुलडोजर, असीं नहीं चलण दिया। हुण लोग विरोध लई निकले आए ने, जिवें मैं तुहानूं पहलां दस्सिया बहुत सारियां वीडियोज आ रही ने भी जिथे आ जिहड़े मस्जिद के मूहरे बजाउंदे ने ना जाके हनुमान चालीसा डीजे बजाउंदे ने, उहनां नूं मुसलमानां ने तां कुछ नहीं कहा, पर उस इलाके के हिंदू पै निकले भी तुसीं साडे इत्थे अग लाउण किवें आए हो, क्योंकि एक गल तो पक्की है कवाड़ा जी भाई उस इलाके के लोग तो मस्जिद का विरोध नहीं करते, क्योंकि उस दा मस्जिद ऑलरेडी हैगी है, वह मंदिर का विरोध नहीं करते, तो एक दूजे के कम च भी सहाई होंगे ने, यह कुछ लोग बाहरों जाके अग लाते हैं, पर हम लोगों समझ आनी शुरू हो गई है तो लोग तंबे चक के बाहर निकले आए थे। आ मैं कल ही घट्टो घट 10 वीडियो यह देखी ने जिथे इलाके के हिंदुओं ने वो जे डीजे बजाने आए थे ना मुसलमानों की मस्जिद के मूहे वह लोगों ने कुटे है उत्थे ताज महल वाली जमीन दे दावा ठोकता उन्हें
ਹੁਣ ਇਹਦੇ ਨਾਲ ਜੁੜੀ ਹੋਈ ਗੱਲ ਹੈ, ਮੈਂ ਕਿਹਾ ਵੀ ਘਰੇ ਲਈਏ। ਬਿਲਕੁਲ ਸੱਚੀ ਮੁੱਚੀ ਤੁਸੀਂ ਦੇਖੋ ਬਈ ਨਿਤ ਨਵਾਂ ਸ਼ਗੂਫਾ, ਨਿਤ ਨਵੀਂ ਚਰਚਾ। ਕਦੇ ਮੈਂ ਤਾਂ ਆਪ ਸੋਚਦਾ ਵਾ ਵੀ ਤੁਹਾਡਾ ਜੀ ਤੁਹਾਡਾ ਜੀ ਇੱਕ ਉਰਦੂ ਚ ਲਿਖਿਆ ਕਾਗਜ਼ ਜਿਹਾ ਸਾਡੇ ਘਰੇ ਵੀ ਪਿਆ ਵਾ, ਉਰਦੂ ਚ ਲਿਖਿਆ ਵਾ। ਮੈਨੂੰ ਲੱਗਦਾ ਵੀ ਲਾਲ ਕਿਲਾ ਸਾਡੇ ਦਾਦੇ ਪੜਦਾਦਿਆਂ ਦਾ ਸੀਗਾ। ਆਪਾਂ ਵੀ ਦਾਵਾ ਕਰ ਦਈਏ ਲਾਲ ਕਿਲਾ ਵਾ ਸਾਡੇ ਬਜ਼ੁਰਗਾਂ ਦਾ ਸੀ। ਬਹਾਨੇ ਨਾਲ ਕੁੱਟਣਾ ਖਾ ਲਿਓ, ਕਿਤੇ ਕੁੱਟਣਾ ਖਾ ਲਿਓ ਬਹਾਨੇ ਨਾਲ, ਤੁਹਾਡੇ ਦੁਸ਼ਮਣ ਬਹੁਤ ਨੇ। ਤੇ ਹੁਣ ਪੁਰਾਣਾ ਜੀ ਭਾਜਪਾ ਦੀ ਲੋਕ ਸਭਾ ਮੈਂਬਰ ਹੈ ਬੀਬੀ ਦੀਆ ਕੁਮਾਰੀ, ਇਹ ਜੈਪੁਰ ਦੇ ਰਾਜ ਘਰਾਣੇ ਦੀ ਸਾਬਕਾ ਰਾਜਕੁਮਾਰੀ ਆ, ਕਿਉਂਕਿ ਹੁਣ ਰਾਜ ਘਰਾਣੇ ਤਾਂ ਮੁੱਕ ਗਏ ਪਰ ਉਸ ਰਾਜ ਘਰਾਣੇ ਦੀ ਇਹ ਰਾਜਕੁਮਾਰੀ ਆ। ਉਹ ਕਹਿੰਦੀ ਵੀ ਜਿੱਥੇ ਤਾਜ ਮਹਿਲ ਬਣਿਆ ਇਹ ਤਾਂ ਸਾਡੀ ਜੱਦੀ ਪਿਸ਼ਤੀ ਪਰਿਵਾਰ ਦੀ ਜ਼ਮੀਨ ਆ, ਇਹ ਤਾਂ ਜ਼ਮੀਨ ਸਾਡੀ ਆ। ਕਹਿੰਦੀ ਮੈਨੂੰ ਕਾਗਜ਼ ਲੱਭ ਗਏ। ਦੀਆ ਕੁਮਾਰੀ ਨੇ ਕਿਹਾ ਵੀ ਮੇਰੇ ਕੋਲ ਕਾਗਜ਼ ਨੇ ਜਿੱਥੋਂ ਇਹ ਪਤਾ ਲੱਗਦਾ ਵੀ ਇਹ ਜ਼ਮੀਨ ਜੈਪੁਰ ਦੇ ਸ਼ਾਹੀ ਪਰਿਵਾਰ ਦੀ ਹੈ, ਤੇ ਉਹਨੂੰ ਸਾਬਤ ਕਰਨ ਵਾਸਤੇ ਸਾਡੇ ਕੋਲ ਪੁਖਤਾ ਸਬੂਤ ਨੇ। ਦੀਆ ਕੁਮਾਰੀ ਨੇ ਇਹ ਟਿੱਪਣੀ ਉਦੋਂ ਕੀਤੀ ਜਦੋਂ ਉਹ ਇਲਾਹਾਬਾਦ ਹਾਈਕੋਰਟ ਦੇ ਲਖਨਊ ਵਿੱਚ ਸਾਹਮਣੇ ਇੱਕ ਪਟੀਸ਼ਨ ਦਾਖਲ ਕਰਕੇ ਆਈ ਆ ਵੀ ਉੱਥੇ ਜਿਹੜਾ ਭਾਰਤੀ ਪੁਰਾਤੱਤਵ ਸਰਵੇਖਣ ਹੈ ਜਿਹਨੂੰ ਪੁਰਾਤੱਤਵ ਵਿਭਾਗ ਵੀ ਕਹਿੰਦੇ ਆ, ਕਹਿੰਦੇ ਵੀ ਉਹਨਾਂ ਨੂੰ ਹੁਕਮ ਦਿਓ ਬਈ ਤਾਜ ਮਹਿਲ ਦੇ 22 ਕਮਰੇ ਬੰਦ ਪਏ ਨੇ ਬੜੇ ਲੰਬੇ ਅਰਸੇ, ਉਹਨਾਂ ਨੂੰ ਖੋਲਿਆ ਜਾਵੇ। ਬੰਦ ਕਿਉਂ ਨੇ? ਉਹੀ ਉਹ ਬੀਬੀ ਕਹਿੰਦੀ ਹੈ ਨਾ, ਉਹ ਬੀਬੀ ਕਹਿੰਦੀ ਵੀ ਉਹ ਬੰਦ ਪਏ ਨੇ, ਉੱਥੇ ਸਾਡੀਆਂ ਪਰਿਵਾਰ ਦੀਆਂ ਮੂਰਤੀਆਂ ਮਾਰਤੀਆਂ ਪਈਆਂ ਨੇ। ਇਹ ਤਾਂ ਮੰਦਰ ਹੁੰਦਾ ਸੀ ਪਹਿਲਾਂ ਸ਼ਿਵ ਮੰਦਰ, ਹਾਂ ਉਹ ਕਹਿੰਦੀ ਵੀ ਤਾਂ ਸਾਡੇ ਪਰਿਵਾਰ ਦੀ ਜਗ੍ਹਾ ਵਾ ਤਾਜ ਮਹਿਲ। ਉਹ ਕਹਿੰਦੀ ਵੀ ਇਹ ਮੰਗ ਸਾਡੀ ਜਾਇਜ਼ ਆ, 22 ਕਮਰਿਆਂ ਦੀ ਜਾਂਚ ਕੀਤੀ ਜਾਵੇ। ਉਹ ਕਹਿੰਦੀ ਵੀ ਜਾਂਚ ਤਾਂ ਫਿਰ ਹੋਣੀ ਹੀ ਚਾਹੀਦੀ ਆ ਤਾਂ ਕਿ ਪਤਾ ਲੱਗ ਜਾਵੇ ਤਾਜ ਮਹਿਲ ਬਣਨ ਤੋਂ ਪਹਿਲਾਂ ਇੱਥੇ ਹੁੰਦਾ ਕੀ ਸੀ, ਤੇ ਲੋਕਾਂ ਨੂੰ ਜਾਣਨ ਦਾ ਪੂਰਾ ਅਧਿਕਾਰ ਹੈ ਕਿ ਤਾਜ ਮਹਿਲ ਤੋਂ ਪਹਿਲਾਂ ਇੱਥੇ ਕੀ ਹੁੰਦਾ ਸੀ। ਉਹਨੇ ਕਿਹਾ ਵੀ ਜੈਪੁਰ ਪਰਿਵਾਰ ਜਿਹੜਾ ਉਹਦੇ ਕੋਲ ਰਿਕਾਰਡ ਹੈ, ਲੋੜ ਪੈਣ ਤੇ ਦਿਖਾ ਵੀ ਦੇਵਾਂਗੇ। ਦੀਆ ਕੁਮਾਰੀ ਅਨੁਸਾਰ ਜਿਹੜਾ ਮੁਗਲ ਰਾਜਾ ਸ਼ਾਹਜਹਾਨ ਸੀ ਉਹਨਾਂ ਨੇ ਇਹ ਪਰਿਵਾਰ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ ਸੀ, ਬਦਲੇ ਤੇ ਮੁਆਵਜ਼ਾ ਦਿੱਤਾ ਗਿਆ ਸੀ, ਲੇਕਿਨ ਕਿੰਨਾ ਦਿੱਤਾ ਗਿਆ ਸੀ, ਉਹਨੂੰ ਪਰਿਵਾਰ ਨੇ ਸਵੀਕਾਰ ਕੀਤਾ ਸੀ ਜਾਂ ਨਹੀਂ ਕੀਤਾ ਸੀ ਇਹਦੇ ਬਾਰੇ ਤਾਂ ਮੈਂ ਕਹਿ ਨਹੀਂ ਸਕਦੀ। ਕਹਿੰਦੀ ਕੁਛ ਲਿਖਤਾਂ ਪਈਆਂ ਨੇ, ਪੜੀਆਂ ਤਾਂ ਮੈਂ ਉਹ ਹੈ ਨੀ, ਸਾਡੇ ਕਹਿੰਦੀ ਪਰਿਵਾਰ ਦਾ ਇੱਕ ਪੋਥੀ ਖਾਨਾ ਵਾ ਘਰੇ, ਉਹਦੇ ਚ ਪੋਥੀ ਖਾਨੇ ਦੇ ਵਿੱਚ ਉਹ ਕਾਗਜ਼ ਪਏ ਜੇ, ਪੜ੍ਹੇ ਤਾਂ ਮੈਂ ਹੈ ਨੀ ਕਹਿੰਦੀ, ਪਰ ਕਹਿੰਦੀ ਮੈਨੂੰ ਪੱਕਾ ਪਤਾ ਵਾ ਬਈ ਇਹ ਧੱਕੇ ਨਾਲ ਕਬਜ਼ਾ ਕੀਤਾ ਵਾ ਸਾਡੀ ਜ਼ਮੀਨ ਤੇ। ਚੌੜਾ ਜੀ ਫਿਰ ਤਾਂ ਦੇਸ਼ਾਂ ਦੇ ਉੱਤੇ ਵੀ ਕਬਜ਼ੇ ਹੋਏ ਨੇ, ਭਾਰਤ ਦੇ ਉੱਤੇ 100 ਸਾਲ ਤੱਕ ਅੰਗਰੇਜ਼ ਰਾਜ ਕਰ ਗਏ, ਉਹ ਦੱਖਣ ਵਾਲੇ ਪਾਸੇ 200 ਸਾਲ ਰਾਜ ਕਰ ਗਏ ਬੈਠਾ ਭਾਰਤ। ਅੱਛਾ ਫਿਰ ਉਹ ਇਹ ਵੀ ਕਹਿੰਦੀ ਆ ਬਈ ਇਹ ਜ਼ਮੀਨ ਜਿਹੜੀ ਆ ਉਹਨੇ ਦੱਬ ਲਈ ਸੀ, ਕਹਿੰਦੀ ਉਸ ਵੇਲੇ ਕੋਈ ਅਦਾਲਤ ਤਾਂ ਹੁੰਦੀ ਨੀ ਸੀ, ਇਸ ਕਰਕੇ ਅਸੀਂ ਅਪੀਲ ਕੀਤੀ ਨੀ, ਅਪੀਲ ਕਿੱਥੇ ਕਰਦੇ। ਤੇ ਉਹ ਕਹਿੰਦੀ ਵੀ ਲਿਖਤਾਂ ਦੀ ਜਾਂਚ ਤੋਂ ਬਾਅਦ ਸਥਿਤੀ ਹੋਰ ਸਪਸ਼ਟ ਹੋ ਜੂਗੀ, ਅਸੀਂ ਉਹ ਲਿਖਤਾਂ ਵੀ ਕੱਢਾਂਗੇ। ਇਹ ਦੀਆ ਕੁਮਾਰੀ ਹੈ ਜਿਹੜੀ ਇਹ ਜੈਪੁਰ ਦੇ ਸ਼ਾਹੀ ਪਰਿਵਾਰ ਦੀ ਮੈਂਬਰ ਆ, ਤੇ ਉਹਨਾਂ ਦੀ ਕੁਛ ਚਿਰ ਪਹਿਲਾਂ ਇਸੇ ਬੀਬੀ ਨੇ ਇਹ ਦਾਅਵਾ ਵੀ ਕੀਤਾ ਸੀ ਬਈ ਸਾਡਾ ਟੱਬਰ ਆ ਜਿਹੜਾ ਉਹ ਤਾਂ ਭਗਵਾਨ ਰਾਮ ਦੇ ਪੁੱਤਰ ਦਾ ਵਾਰਸ ਹੈ, ਅਸੀਂ ਤਾਂ ਭਗਵਾਨ ਰਾਮ ਦੇ ਜਿਹੜੇ ਪੁੱਤ ਸੀ ਨਾ ਉਹਨਾਂ ਚੋਂ ਇੱਕ ਪੁੱਤ ਦੇ ਅਸੀਂ ਗਾਂ ਵਾਰਸ ਹਾਂ ਅਸੀਂ ਤਾਂ। ਤੇ ਉਹਨੇ ਕਿਹਾ ਵੀ ਸੁਪਰੀਮ ਕੋਰਟ ਚ ਆਪਦੇ ਪਰਿਵਾਰ ਦੇ ਖਾਨਦਾਨ ਦਾ ਸਬੂਤ ਦੇਣ ਨੂੰ ਵੀ ਉਹ ਕਹਿੰਦੀ ਮੈਂ ਤਾਂ ਤਿਆਰ ਹਾਂ, ਤੇ ਨਾਲੇ ਉਹ ਕਹਿੰਦੀ ਵੀ ਜਦੋਂ ਅਸੀਂ ਇਹ ਸਬੂਤ ਦੇ ਦਿਆਂਗੇ ਕਹਿੰਦੀ ਫਿਰ ਅਯੁੱਧਿਆ ਚ ਰਾਮ ਮੰਦਿਰ ਬਣਾਉਣ ਨੂੰ ਵੀ ਤੇਜ਼ੀ ਆ ਜੂਗੀ, ਕਹਿੰਦੀ ਫਿਰ ਉੱਥੇ ਵੀ ਮਦਦ ਮਿਲੂਗੀ। ਹੁਣ ਮੌਜੂਦਾ ਜਿਹੜਾ ਵਿਵਾਦ ਆ ਇਹਦੇ ਚ ਤਾਜ ਮਹਿਲ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਪੁਰਾਣਾ ਜੀ ਆਪਣੀ ਪਤਨੀ ਮੁਮਤਾਜ ਮਹਿਲ ਦੀ ਯਾਦ ਵਜੋਂ ਬਣਾਇਆ ਸੀ, ਉਹਨਾਂ ਨੇ 1631 ਚ ਦੀ ਸ਼ੁਰੂਆਤ ਕੀਤੀ ਸੀ ਇਹ ਆਪਾਂ ਨੂੰ ਪਤਾ, ਉਹ ਸਾਰੀ ਅਗਲੇ ਸਾਲ ਸ਼ੁਰੂ ਹੋਈ 31 ਦੇ ਵਿੱਚ ਇਹਦਾ ਵਿਚਾਰ ਕੀਤਾ, ਤੇ 1653 ਦੇ ਵਿੱਚ ਆਖਰ ਸੰਗਮਰਮਰ ਦੇ ਨਾਲ ਸਜਾਈ ਇਹ ਜਿਹੜੀ ਸਮਾਰਕ ਸੀ ਇਹ ਬਣ ਗਈ, ਤੇ ਇਹਨੂੰ ਬਣਨ ਚ ਪੂਰੇ 22 ਸਾਲ ਲੱਗੇ ਤੇ 22,000 ਮਜ਼ਦੂਰਾਂ ਦਾ ਇਹਦੇ ਉੱਤੇ ਖੂਨ ਪਸੀਨਾ ਲੱਗਿਆ। ਤੇ ਪਟੀਸ਼ਨ ਕੇਸ ਬੀਬੀ ਨੇ ਦਾਅਵਾ ਕੀਤਾ ਵੀ
ਉੱਥੇ ਇੱਕ ਸ਼ਿਵ ਮੰਦਿਰ ਹੁੰਦਾ ਸੀ ਜਿਹਨੂੰ ਸ਼ਾਹਜਹਾਨ ਨੇ ਆਪਣੀ ਪਤਨੀ ਦੇ ਮਕਬਰੇ ਚ ਬਦਲ ਦਿੱਤਾ। ਲੰਬੇ ਸਮੇਂ ਤੋਂ ਬੰਦ ਪਏ ਤਾਜ ਮਹਿਲ ਦੇ ਉਹਨਾਂ 22 ਕਮਰਿਆਂ ਨੂੰ ਖੋਲਣ ਲਈ ਪੁਰਾਤੱਤਵ ਵਿਭਾਗ ਤੋਂ ਸਰਵੇਖਣ ਕਰਾਉਣ ਦੀ ਮੰਗ ਨੂੰ ਲੈ ਕੇ ਅਲਾਹਾਬਾਦ ਹਾਈਕੋਰਟ ਦੇ ਵਿੱਚ ਬੀਬੀ ਨੇ ਪਟੀਸ਼ਨ ਪਾਈ ਆ। ਤੇ ਅਯੁੱਧਿਆ ਚ ਭਾਜਪਾ ਦੇ ਮੀਡੀਆ ਇੰਚਾਰਜ ਰਜਨੀਸ਼ ਸਿੰਘ ਵੱਲੋਂ ਇਸ ਪਟੀਸ਼ਨ ਦੇ ਵਿੱਚ ਕੁਝ ਇਤਿਹਾਸਕਾਰ ਤੇ ਹਿੰਦੂ ਗਰੁੱਪਾਂ ਦੇ ਦਾਅਵਿਆਂ ਦਾ ਹਵਾਲਾ ਦਿੱਤਾ ਗਿਆ। ਮਕਬਰਾ ਅਸਲ ਵਿੱਚ ਪੁਰਾਣਾ ਇੱਕ ਸ਼ਿਵ ਮੰਦਿਰ ਹੈ ਤੇ ਪਟੀਸ਼ਨ ਚ ਬੰਦ ਕਮਰਿਆਂ ਦੀ ਜਾਂਚ ਲਈ ਵਿਸ਼ੇਸ਼ ਕਮੇਟੀ ਬਣਾਉਣ ਦੀ ਵੀ ਮੰਗ ਕੀਤੀ ਗਈ ਆ ਤੇ ਨਾਲ ਇਹ ਵੀ ਕਿਹਾ ਕਿ ਜਿਹੜੀ ਉਹ ਕਮੇਟੀ ਰਿਪੋਰਟ ਬਣਾਵੇ ਉਹ ਰਿਪੋਰਟ ਲੋਕਾਂ ਦੇ ਸਾਹਮਣੇ ਰੱਖੀ ਜਾਵੇ। ਕਹਿੰਦਾ ਜੀ ਹੁਣ ਮੇਰਾ ਪੱਕਾ ਜੀ ਕਰਦਾ ਵਾ ਬਈ ਸਾਡੇ ਘਰੇ ਵੀ ਉਰਦੂ ਚ ਲਿਖੇ ਕਈ ਕਾਗਜ਼ ਜੇ ਪਏ ਨੇ, ਮੈਨੂੰ ਲੱਗਦਾ ਵੀ ਉਹ ਤੁਹਾਨੂੰ ਆਉਂਦਾ ਉਰਦੂ ਪਹਿਲਾਂ ਵੈਸੇ ਮਾੜਾ ਮੋਟਾ ਜਾਣਦੇ? ਨਹੀਂ ਉਰਦੂ ਨੀ ਆਉਂਦਾ ਜੀ, ਮੇਰਾ ਇੱਕ ਦੋਸਤ ਹੈ ਮਿੱਤਰ ਉਹ ਉਰਦੂ ਸਾਰਾ ਪੜ੍ਹ ਲੈਂਦਾ, ਰੋਜ਼ ਮੇਰੇ ਨਾਲ ਹੀ ਹੁੰਦਾ ਕੰਮ ਤੇ ਵੀ ਇਕੱਠੇ। ਮੈਨੂੰ ਫਿਰ ਮੈਂ ਦਿਖਾਊਂਗਾ ਜੀ, ਉਹਨੂੰ ਲੈ ਕੇ ਆਇਆ ਉੱਥੇ ਦਿਨ ਖਬਰ ਆਪਣਾ ਵੀ ਕਿਸਮਤ ਖੁੱਲ ਜੇ, ਉਹਨੂੰ ਆਪਣੀ ਕਿਸਮਤ ਖੁੱਲ ਗਈ ਮੰਨ ਲਓ ਵੀ ਲਾਲ ਕਿਲ੍ਹਾ ਆਪਣਾ ਨਿਕਲਿਆ ਆ, ਚੱਲ ਕੋਈ ਨੀ ਦੋ ਕਮਰੇ ਉੱਥੇ ਚਾਰ ਤੁਹਾਨੂੰ ਵੀ ਦੇ ਦਿਆਂਗੇ। ਕਮਰਿਆਂ ਦੀ ਲੋੜ ਨੀ ਗਿੱਲ ਸਾਹਿਬ, ਪਰ ਤੁਹਾਡਾ ਹਾਜ਼ਮਾ ਜ਼ਰੂਰ ਠੀਕ ਹੋ ਜਾਊਗਾ, ਇੰਨਾ ਮੈਨੂੰ ਲੱਗਦਾ ਹਾਜ਼ਮਾ ਠੀਕ ਹੋ ਜਾਊ। ਚਲੋ ਕੋਈ ਗੱਲ ਨੀ, ਇਹਨਾਂ ਕੰਮਾਂ ਚ ਇਹੀ ਕੋਈ ਹਾਜ਼ਮਾ ਠੀਕ ਹੋ ਨਾ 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 ਸੁਣੋ ਹੁਣ ਮੇਰੀ ਗੱਲ ਸੁਣ, ਉਹ ਕੋਈ ਛੇੜ ਲਿਆ ਮੈਨੂੰ ਹੁਣ ਮੇਰੀ ਗੱਲ ਪੂਰੀ ਲੈਣ ਦੋ। ਹਾਜ਼ਮਾ ਮੇਰਾ ਤਾਂ ਨੀ ਦੋਸਤ ਹੋਣਾ, ਪਰ ਆਸਾਮ ਦੇ ਮੁੱਖ ਮੰਤਰੀ ਦਾ ਹਾਜ਼ਮਾ ਜ਼ਰੂਰ ਖਰਾਬ ਹੋ ਗਿਆ। ਹੋ ਗਿਆ ਜੀ, ਉਹ ਅੰਦਰੋਂ ਇਹੋ ਜਿਹੀਆਂ ਗੱਲਾਂ ਉਹ ਅੰਦਰੋਂ ਇਹੋ ਜਿਹੀਆਂ ਗੱਲਾਂ ਕੱਢੀ ਜਾਂਦਾ। ਉਹਨੇ ਕੱਲ ਉਹਨੇ ਇੱਕ ਕੱਠ ਚ ਰੈਲੀ ਚ ਬੋਲਦੇ ਨੇ, ਐ ਨੀ ਵੀ ਕਿਤੇ ਇਕੱਠੇ ਮੀਟਿੰਗ ਚ ਬੈਠਿਆ ਨਾ ਜਾਂ ਕਮਰੇ ਦੇ ਵਿੱਚ ਬਹਿ ਕੇ ਕਿਤੇ ਮੂੰਹ ਚੋਂ ਗੱਲ ਨਿਕਲਦੀ ਨਾ ਨਾ ਨਾ, ਰੈਲੀ ਚ ਬੋਲਦੇ ਨੇ ਕਿਹਾ, ਕਹਿੰਦਾ ਨਰਿੰਦਰ ਮੋਦੀ ਗ੍ਰਹਿ ਮੰਤਰੀ ਨੇ ਤੇ ਅਮਿਤ ਸ਼ਾਹ ਪ੍ਰਧਾਨ ਮੰਤਰੀ, ਸੱਚ ਕਿਹਾ ਇਸ ਗੱਲ ਨੂੰ ਲੈ ਕੇ ਬਵਾਲ ਖੜਾ ਹੋ ਗਿਆ। ਬਿਲਕੁਲ ਮੈਂ ਖੁਦ ਸੁਣਿਆ, ਇਹ ਵੀਡੀਓ ਚਲਾਈ ਆ, ਕੱਲ ਟੀਵੀ ਚੈਨਲਾਂ ਨੇ ਕਈਆਂ ਦਿਖਾਈ ਆ, ਪਰ ਬੀਜੇਪੀ ਇਹਨੂੰ ਮਨੁੱਖੀ ਗਲਤੀ ਵਜੋਂ ਪੇਸ਼ ਕਰ ਰਹੀ ਆ, ਜਦਕਿ ਵਿਰੋਧੀ ਧਿਰ ਇਸ ਗੱਲ ਨੂੰ ਤੂਲ ਦੇ ਰਹੀ ਆ ਕਿ ਸ਼ਾਹ ਨੂੰ ਅਗਲੇ ਪ੍ਰਧਾਨ ਮੰਤਰੀ ਵਜੋਂ ਉਭਾਰਨ ਦਾ ਅੰਦਾਜ਼ੇ ਲੱਗ ਰਹੇ ਨੇ। ਇਹ ਭੁੱਲ ਉਦੋਂ ਹੋਈ ਹੈ ਤਵਾਰਾ ਜੀ, ਜਦੋਂ ਮੁੱਖ ਮੰਤਰੀ ਜਿਹੜੇ ਸ਼ਰਮਾ ਜੀ ਨੇ ਹੇਮੰਤ ਬਿਸਵਾ ਸ਼ਰਮਾ, ਉਹ ਆਪਦੀ ਸਰਕਾਰ ਦਾ ਇੱਕ ਸਾਲ ਪੂਰਾ ਹੋਣ ਤੇ ਮੰਗਲਵਾਰ ਵਾਲੇ ਦਿਨ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਤੇ ਇਸ ਮੌਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲ ਮੌਜੂਦ ਸੀ ਉੱਥੇ, ਤੇ ਆਪਣੇ ਸੰਬੋਧਨ ਚ ਸ਼ਰਮਾ ਨੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਤੇ ਸਾਡੇ ਹਰਮਨ ਪਿਆਰੇ ਗ੍ਰਹਿ ਮੰਤਰੀ ਨਰਿੰਦਰ ਮੋਦੀ ਤੇ ਕੌਮੀ ਪ੍ਰਧਾਨ ਜੇ ਪੀ ਨੱਡਾ ਪ੍ਰਤੀ ਮਾਰਗ ਦਰਸ਼ਨ ਤੇ ਪ੍ਰੇਰਨਾ ਲਈ ਸ਼ੁਕਰੀਆ ਅਦਾ ਕੀਤਾ ਸੀ। ਹੁਣ ਲੋਕ ਇਹ ਪੁੱਛਦੇ ਨੇ ਵੀ ਕੱਲ ਰਮੀਸ਼ ਨੇ ਇੱਕ ਗੱਲ ਕਹੀ ਉੱਥੇ ਦਾ ਵੀ ਹਿੰਦੁਸਤਾਨ ਦਾ ਕਿਹੜਾ ਪੈਟਰੋਲ ਪੰਪ ਹੈ ਜਿੱਥੇ ਪ੍ਰਧਾਨ ਮੰਤਰੀ ਦੀ ਫੋਟੋ ਨੀ ਲੱਗੀ ਹੋਈ? ਇੱਕ ਬੰਦਾ ਉਹ ਕਹਿੰਦਾ ਵੀ ਆ ਜਿਹੜੇ ਹੁਣ ਲੋਕੀ ਕਹਿੰਦੇ ਨੇ ਜਿਹੜੇ ਕੁਤਬ ਮਿਨਾਰ ਦੇ ਮੂਹਰੇ ਬਹਿ ਕੇ ਜਾ ਕੇ ਕਹਿੰਦੇ ਸੀ ਵੀ ਸਾਨੂੰ ਤਾਂ ਇਤਿਹਾਸ ਹੀ ਗਲਤ ਪੜ੍ਹਾਤਾ, ਉਹ ਕਹਿੰਦੇ ਵੀ ਕੀ ਭਾਰਤ ਦਾ ਪ੍ਰਧਾਨ, ਉਹ ਤਾਂ ਚਲੋ ਇਤਿਹਾਸ ਦੀਆਂ ਗੱਲਾਂ ਤਾਂ ਪੁਰਾਣੀਆਂ ਹੋ ਗਈਆਂ, ਵੀ ਆਹ ਤਾਂ ਹੁਣ ਮੌਜੂਦਾ ਹੈਗਾ ਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦੇਸ਼ ਦੇ ਹਰ ਪੈਟਰੋਲ ਪੰਪ ਤੇ ਉਹਦੀ ਫੋਟੋ ਲਾਈ ਆ, ਲਿਖਿਆ ਹੋਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੇ ਫਿਰ ਮੁੱਖ ਮੰਤਰੀ ਨੂੰ ਭੁਲੇਖਾ ਕਿਵੇਂ ਪੈ ਗਿਆ ਵੀ ਨਰਿੰਦਰ ਮੋਦੀ ਗ੍ਰਹਿ ਮੰਤਰੀ ਆ ਤੇ ਪ੍ਰਧਾਨ ਮੰਤਰੀ ਅਮਿਤ ਸ਼ਾਹ, ਇਹ ਭੁਲੇਖਾ ਕਿਵੇਂ ਪੈ ਗਿਆ? ਇਹਦਾ ਮਤਲਬ ਇਹ ਹੋਇਆ, ਤੁਸੀਂ ਦੱਸੋ ਜੀ ਹੁਣ ਗੱਲ ਸਾਹਿਬ ਟਾਈਮ ਥੋੜਾ, ਪਰ ਇੱਕ ਵਾਰੀ ਨਾ ਮਰਹੂਮ ਗੁਰਚਰਨ ਸਿੰਘ ਜੀ ਟੌੜਾ ਉਹ ਸਾਡੇ ਕੋਲ ਆ ਗਏ ਇੱਥੇ ਸ਼ਿਕਾਗੋ ਏਅਰਪੋਰਟ ਤੋਂ, ਅਸੀਂ ਚੱਕ ਲਿਆ। ਇੱਕ ਸ਼ਿਕਾਗੋ ਦਾ ਬਾਬਾ ਬਹੁਤ ਮਸ਼ਹੂਰ ਹੈ, ਬਾਬਾ ਦਲਜੀਤ ਸਿੰਘ, ਸਭ ਤੋਂ ਪਹਿਲਾਂ ਉਹਨਾਂ ਨੇ ਲਿਮੋਜੀਨ ਭੇਜਤੀ, ਟੌੜਾ ਸਾਹਿਬ ਉਹ ਲਿਮੋਜੀਨ ਚ ਬਿਠਾਏ, ਅਸੀਂ ਆਪਣੀਆਂ ਕਾਰਾਂ ਲੈ ਕੇ ਪਿੱਛੇ ਚੱਲੇ ਗਏ, ਅਸੀਂ ਉਹਨਾਂ ਦੇ ਗੁਰੂ ਘਰ ਦੇ ਵਿੱਚ ਚਲੇ ਗਏ। ਟੌੜਾ ਸਾਹਿਬ ਨੇ ਮੱਥਾ ਟੇਕਿਆ, ਨਤਮਸਤਕ ਹੋਏ, ਉਸ ਤੋਂ ਮਗਰੋਂ ਉਹਨਾਂ ਨੂੰ ਚਾਹ ਪਾਣੀ ਛਕਾਉਣ ਲਈ ਉਹਨਾਂ ਦੇ ਲੰਗਰ ਹਾਲ ਦੇ ਵਿੱਚ ਲੈ ਕੇ ਜਾਣਾ ਸੀ, ਉਹ ਬੇਸਮੈਂਟ ਦੇ ਵਿੱਚ ਸੀ। ਜਦੋਂ ਲੰਗਰ ਹਾਲ ਚ ਅਸੀਂ ਗਏ, ਟੌੜਾ ਸਾਹਿਬ ਸਾਡੇ ਅੱਗੇ ਨੇ, ਅੱਗੇ ਜਗਾਦਰੀ ਵਾਲਾ ਬੈਠਾ ਜੀ ਨਾਲ ਆਪਣੇ ਜਥੇ ਦੇ ਨਾਲ, ਤੇ ਟੌੜਾ ਸਾਹਿਬ ਨੇ ਇੱਕ ਸਵਾਲ ਕਰਿਆ, ਕਹਿੰਦੇ ਸੁਣਾ ਵੀ ਜਗਾਦਰੀ ਵਾਲਿਆ ਤੇਰੇ ਬਾਜੇ ਤੇ ਅੱਜ ਕੱਲ ਕੌਣ ਬੋਲਦਾ?
ਤੁਹਾਨੂੰ ਪਤਾ ਉਹਨਾਂ ਦੇ ਏਦਾਂ ਹੀ ਹੁੰਦਾ ਸੀ ਸਵਾਲ ਉਹਨਾਂ ਦਾ। ਅੱਗੋਂ ਕਹਿੰਦਾ ਕਹਿੰਦਾ ਚੋੜਾ ਸ਼ਾਹ ਪਹਿਲਾਂ ਤਾਂ ਬਾਦਲ ਸ਼ਾਹ ਬੋਲਦੇ ਸੀ, ਅੱਜ ਤਾਂ ਤੁਸੀਂ ਬੋਲੋਗੇ ਕਿਉਂਕਿ ਟੌੜਾ ਸਾਹਿਬ ਉੱਥੇ ਉਹਦਾ ਸਾਹਮਣੇ ਮੁੱਖ ਮੰਤਰੀ ਨੇ ਤਾਂ ਅਮਿਤ ਸ਼ਾਹ ਨੂੰ ਦੇਖ ਕੇ ਇਹੀ ਕਹਿਣਾ ਸੀ ਨਾ ਵੀ ਅੱਜ ਤਾਂ ਤੁਸੀਂ ਬੋਲੋਗੇ ਜੀ। ਬਿਲਕੁਲ ਬਿਲਕੁਲ ਕਈ ਵਾਰੀ ਏਦਾਂ ਤੁਹਾਡੀ ਗੱਲ ਜੀ ਚਲੋ ਖੈਰ ਨੀ ਹਾਸੀ ਵਿਖਾ ਲਾ ਸਮਾਂ ਅੱਗੇ ਨੀ ਦਿੰਦਾ ਆਪਾਂ ਨੂੰ ਹੋਰ ਅੱਗੇ ਕਰ ਦਿੰਦਾ ਸੋ ਤੁਹਾਡਾ ਬਹੁਤ ਧੰਨਵਾਦ ਹੈ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਮੈਨੂੰ ਇੰਨਾ ਜੀ ਬਹੁਤ ਬਹੁਤ ਮਿਹਰਬਾਨੀ ਬਿਲਕੁਲ ਬਿਲਕੁਲ ਚਲੋ ਮਿਲਦੇ ਜੀ ਕੱਲ ਨੂੰ ਫੇਰ ਸਾਡੇ ਸਰੋਤੇ ਕਵਰੀ ਉਦਾਸ ਹੋ ਜਾਂਦੇ ਅਸੀਂ ਵੀ ਉਦਾਸ ਹੋ ਜਾਂਦੇ ਜਾਂ ਅਸੀਂ ਇੱਕ ਦੂਜੇ ਨਾਲ ਨਹੀਂ ਆਉਂਦੇ ਕਈ ਘਰੇਲੂ ਕੰਮਾਂ ਦੇ ਕਰਕੇ ਪਰ ਗਿੱਲ ਸਾਹਿਬ ਫੇਰ ਵੀ ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਮਿਲਦਿਆਂ ਕੱਲ ਨੂੰ ਇੱਕ ਵਾਰੀ ਫੇਰ ਜੀ ਥੈਂਕ ਯੂ ਧੰਨਵਾਦ ਬਹੁਤ ਮਿਹਰਬਾਨੀ ਜੀ ਸਤਿ ਸ਼੍ਰੀ ਅਕਾਲ ਸ਼ੁਕਰੀਆ ਸੋ ਦੋਸਤੋ ਇਹ ਸੀ ਸਰਦਾਰ ਸੰਤੋਖ ਸਿੰਘ ਜੀ ਗਿੱਲ ਵਾਦਿਆਂ ਜੀ ਅਗਲੇ ਪ੍ਰੋਗਰਾਮ ਵੱਲ ਜੁੜਦੇ ਰਹੋ ਰੇਡੀਓ ਚੰਨ ਪਰਦੇਸੀ ਦੇ ਨਾਲ ਆਪਣੇ ਰਕੇਸ਼ ਭਾਜੀ ਕਿੰਨੇ ਚੰਗੇ ਨੇ ਸੁਨੀਤਾ ਭੈਣ ਜੀ ਦਾ ਕਿੰਨਾ ਧਿਆਨ ਰੱਖਦੇ ਨੇ ਏਦਾਂ ਦਾ ਕੀ ਕਰਤਾ ਰਕੇਸ਼ ਨੇ ਜਿਹੜੇ ਤੂੰ ਉਹਦੇ ਤਾਰੀਫਾਂ ਦੇ ਪੁਲ ਬੰਨੀ ਜਾਣੀ ਹੈ ਸੁਨੀਤਾ ਭੈਣ ਜੀ ਦੀ ਲਾਈਫ ਨੂੰ ਪੂਰੀ ਤਰ੍ਹਾਂ ਸਿਕਿਓਰ ਕਰਤਾ ਉਹਨਾਂ ਨੇ ਉਹ ਕਿੱਦਾਂ ਇੰਸ਼ੋਰੈਂਸ ਕਰਾ ਕੇ ਘਰ ਦੀ ਗੱਡੀ ਦੀ ਹੈਲਥ ਦੀ ਸਭ ਸਿਕਿਓਰ ਹੈ ਉਹਨਾਂ ਦੀ ਫੈਮਿਲੀ ਦਾ ਪਰ ਇੰਸ਼ੋਰੈਂਸ ਕਰਾਈਏ ਕਿਸ ਤੋਂ ਤੈਨੂੰ ਤਾਂ ਪਤਾ ਹੀ ਹੈ ਟਰਮਸ ਐਂਡ ਕੰਡੀਸ਼ਨ ਵਾਲੇ ਚੱਕਰ ਚ ਪਹਿਲਾਂ ਕੁਝ ਹੋਰ ਤੇ ਬਾਅਦ ਚ ਕੁਝ ਹੋਰ ਨਿਕਲਦਾ ਹੈ ਫਿਰ ਤੁਸੀਂ ਇੱਕ ਵਾਰ ਪੌਲ ਇੰਸ਼ੋਰੈਂਸ ਵਾਲੇ ਪੌਲ ਤਨੇਜਾ ਜੀ ਨੂੰ ਜਰੂਰ ਮਿਲੋ ਟਰੈਕਿੰਗ ਵਾਲੇ ਵੀਰਾਂ ਲਈ ਆਟੋ ਤੇ ਹੋਮ ਇੰਸ਼ੋਰੈਂਸ ਤੇ ਸਪੈਸ਼ਲ ਡਿਸਕਾਊਂਟ ਨਾਲ ਹੀ ਜੇ ਤੁਸੀਂ ਕਿਸੇ ਹੋਰ ਪ੍ਰੋਫੈਸ਼ਨ ਜਿਵੇਂ ਰੀਅਲ ਸਟੇਟ ਮੌਰਗੇਜ ਅਕਾਊਂਟਿੰਗ ਜਾਂ ਨਰਸ ਦੀ ਫੀਲਡ ਵਿੱਚ ਕੰਮ ਕਰਦੇ ਹੋ ਤਾਂ ਆਪਣੀ ਗੱਡੀਆਂ ਦੀ ਇੰਸ਼ੋਰੈਂਸ 51% ਤੱਕ ਘੱਟ ਕਰਵਾ ਸਕਦੇ ਹੋ ਡਿਸੇਬਿਲਿਟੀ ਤੇ ਸਪੈਸ਼ਲ ਪੈਕੇਜ ਅਵੇਲੇਬਲ ਹੈ ਵਰਕ ਪਰਮਿਟ ਵਾਲੇ ਵੀ ਡਿਸੇਬਿਲਿਟੀ ਤੇ ਲਾਈਫ ਇੰਸ਼ੋਰੈਂਸ ਲੈ ਸਕਦੇ ਹਾਂ ਆਪਣੇ ਪ੍ਰੋਫੈਸ਼ਨ ਤੇ ਡਿਸਕਾਊਂਟ ਬਾਰੇ ਜਾਣਨ ਲਈ ਇਹਨਾਂ ਨੂੰ ਜ਼ਰੂਰ ਪੁੱਛੋ ਪੌਲਸ ਇੰਸ਼ੋਰੈਂਸ ਬ੍ਰੋਕਰ ਡੀਲਿੰਗ ਵਿਦ ਆਟੋ ਹੋਮ ਡਿਸੇਬਿਲਿਟੀ ਸੁਪਰਵੀਜ਼ਰ ਲਾਈਫ ਤੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਅੱਜ ਹੀ ਕਾਲ ਕਰੋ 647-408-4039 ਨੰਬਰ ਫੇਰ ਨੋਟ ਕਰ ਲੋ 647-408-4039 ਜਾਂ ਸਾਡੀ ਵੈਬਸਾਈਟ ਤੇ ਵਿਜ਼ਿਟ ਕਰੋ pawlsinsurance.ca ਸੋ ਯਾਦ ਰੱਖੋ ਪੌਲਸ ਇੰਸ਼ੋਰੈਂਸ ਇੰਸ਼ੋਰ ਵੀ ਤੇ ਸਿਕਿਓਰ ਵੀ ਰੇਡੀਓ ਚੰਨ ਪਰਦੇਸੀ ਤੇ ਡੀਜੇ ਸੋਨੀ ਐਂਟਰਟੇਨਮੈਂਟ ਵਾਲੇ ਕਰਾ ਰਹੇ ਨੇ ਇੰਡੀਅਨ ਐਪਲਸ ਇੰਡੀਆਨਾ ਦੇ ਵਿੱਚ ਕਰਨ ਔਜਲਾ ਦਾ ਸ਼ੋ ਯਾਦ ਰੱਖਣਾ 14 ਮਈ ਵਧੇਰੀ ਜਾਣਕਾਰੀ ਲਈ ਕਾਲ ਕਰੋ ਦਰਸ਼ਨ ਬਸਰਾਓ 815-557-4999 ਡੀਜੇ ਸੋਨੀ 513-600-4447 ਜਾਂ ਫਿਰ ਜਸਪ੍ਰੀਤ ਗੋਲੇਵਾਲਾ ਜੀ ਨੂੰ 317-410-9173 ਬਈ ਟਰੱਕ ਵੀ ਨਵਾਂ ਲੈ ਲਿਆ ਕੰਮ ਵੀ ਬਹੁਤ ਹੈ ਸਾਰਾ ਦਿਨ ਬਿਜ਼ੀ ਵੀ ਰਹੀਦਾ ਪਰ ਫੇਰ ਵੀ ਬਚਦਾ ਕੁਛ ਨਹੀਂ ਉੱਤੋਂ ਕੰਪਨੀ ਚੰਗੀ ਨਹੀਂ ਮਿਲਦੀ ਬਾਈ ਦੁਖੀ ਹੋਣ ਵਾਲੀ ਕੋਈ ਗੱਲ ਨਹੀਂ ਲੱਗਦਾ ਤੂੰ ਹੰਟਰ ਐਕਸਪ੍ਰੈਸ ਵਾਲਿਆਂ ਬਾਰੇ ਨਹੀਂ ਸੁਣਿਆ ਹੰਟਰ ਐਕਸਪ੍ਰੈਸ ਵਾਲਿਆਂ ਨੂੰ ਲੋੜ ਹੈ ਡਰਾਈਵਰਸ ਦੀ ਓਨਰ ਆਪਰੇਟਰ ਲੋਕਲ ਤੇ ਡੈਡੀਕੇਟਿਡ ਰਨਸ ਲਈ ਮਿਸ਼ੀਗਨ ਤੋਂ ਲਾਰਾਇਡੋ ਟੈਕਸਸ ਲਈ ਚੰਗੀ ਤਨਖਾਹ ਵੀਕਲੀ ਹੋਮ ਟਾਈਮ ਹੈਲਥ ਬੈਨੀਫਿਟਸ ਵੀਕਲੀ ਪੇ ਨਵੇਂ ਟਰੱਕ 2019 ਤੇ 21 ਮਾਡਲ ਅੱਜ ਹੀ ਹੈਲਰੀ ਹੁਣਾਂ ਨੂੰ ਕਾਲ ਕਰੋ 313-307-4185 ਜਾਂ ਫਿਰ ਅਸਦ ਭੱਟ ਜੀ ਨੂੰ 313-694-0831 ਸੋ ਯਾਦ ਰੱਖੋ ਹੰਟਰ ਐਕਸਪ੍ਰੈਸ ਟਾਣਾ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਜੀ ਬਹੁਤ ਵਧੀਆ ਜੀ ਤੁਹਾਡੀ ਕਲਾ ਸਤਿ ਸ੍ਰੀ ਅਕਾਲ ਤੁਹਾਨੂੰ ਵੀ ਤੇ ਸਾਰੇ ਸਰੋਤਿਆਂ ਨੂੰ ਵੀ ਥੈਂਕ ਯੂ ਸ਼ੁਕਰੀਆ ਟਾਣਾ ਸਾਹਿਬ ਸਭ ਤੋਂ ਪਹਿਲਾਂ ਮੌਸਮ ਬਹਾਰ ਕਹਿੰਦੇ ਸੁਣਿਆ ਗਰਮੀ ਨੇ ਵੱਟ ਕੱਢੇ ਪਏ ਨੇ ਚਿੱਕਾਂ ਕਢਾਈਆਂ ਪਈਆਂ ਨੇ ਜਸਲੀ ਪੰਜਾਬੀ ਚ ਬੋਲੀਏ ਬਿਲਕੁਲ ਜੀ ਬਿਲਕੁਲ 40 ਡਿਗਰੀ ਪੰਜਾਬ ਦੇ ਵਿਚ ਟੈਂਪਰੇਚਰ ਹੈ ਪੰਜਾਬ ਦੇ ਵਿਚ ਟੈਂਪਰੇਚਰ ਨੇ ਸੱਚੀ ਮੁੱਚੀ ਵੱਟ ਕੱਢੇ ਪਏ ਆ ਤੇ ਪੰਜਾਬ ਦੇ ਵਿਚ ਮੈਨੂੰ ਲੱਗਦਾ ਵੀ ਜੇਕਰ ਇਹੀ ਹਾਲ ਰਿਹਾ ਤਾਂ ਆਉਂਦੇ ਦਿਨਾਂ ਦੇ ਵਿਚ ਬਣੂਗਾ ਪਤਾ ਨੀ ਕੀ ਤੇ ਹੁਣ ਤਾਂ ਬੰਦਾ 6 ਵਜੇ ਭੁੱਲਦਾ ਤੇ ਬਾਹਰ ਕੀ ਮੋਟਰਸਾਈਕਲ ਦੀ ਜਦੋਂ ਤੁਸੀਂ ਦਫ਼ਤਰ ਚ ਜਾਂਦੇ ਆ ਕੰਮ ਕਰ ਜਾਂਦੇ ਆ ਤੇ ਬਾਹਰ ਕੀ ਮੋਟਰਸਾਈਕਲ ਖੜਾ ਕਰਕੇ ਤੇ 20 ਮਿੰਟ ਬਾਅਦ ਆ ਕੇ ਸੀਟ ਤੇ ਬਹਿ ਕੇ ਦੇਖੋ ਲੱਗਦਾ ਹੈ ਕਿ ਮੈਂ ਤਵੇ ਤੇ ਬਹਿ ਹੋਈ ਹਾਂ
बिलकुल बिलकुल बहुत औखा है बड़े बहुत मुश्किल है हजे हालातां दे विच छोटे बच्चों लई खास करके बुजुर्गों दे लई क्योंकि हुण सानू आदत नहीं रही गर्मी सहन दी गर्मी च कम करन दी गर्मी च तुरन फिरन दी हुण असीं एसियां थले बह के आनंद माण दे आदि हो गए हैं कोई समा सी टहणा साहब जदों जट कणक जां फसल बेचण जांदा सी मंडियां च थोड़ा जिहा स्वाद उहनूं ਅੱਜ ਆੜਤੀਏ ਦੀ ਦੁਕਾਨ ਦੇ ਵਿਚ ਬਹਿ ਕੇ ਪੱਖੇ ਦੇ ਥੱਲੇ ਬਹਿ ਕੇ ਨਜ਼ਾਰਾ ਆ ਜਾਂਦਾ ਸੀ ਪਰ ਅੱਜ ਉਸੇ ਬੰਦੇ ਨੂੰ ਏਸੀ ਦੀ ਹਵਾ ਵੀ ਉਹ ਠੰਡ ਨਹੀਂ ਪਹੁੰਚਾ ਰਹੀ ਸਵਾਦ ਨਹੀਂ ਆ ਰਿਹਾ ਪਰ ਕਿਵੇਂ ਲੋਕ ਆਦੀ ਹੋਣਗੇ ਇਸ ਮੌਸਮ ਦੇ ਜਾਂ ਫਿਰ ਤੰਗ ਹੋਣਗੇ ਜ਼ਿਆਦਾ ਦੇਖੋ ਗੱਲ ਇਹ ਜੀ ਕਿ ਜਿਹੜੀ ਚੀਜ਼ ਦੀ ਲੱਤ ਲੱਗ ਜੇ ਉੱਥੇ ਹਟਦੀ ਤਾਂ ਨਹੀਂ ਜੀ ਚਲੋ ਇਹ ਮੰਨਦੇ ਸਮੇਂ ਦੀ ਲੋੜ ਹੈ ਜੇਕਰ ਤੁਹਾਡੇ ਕੋਲ ਆਰਥਿਕਤਾ ਠੀਕ ਹੈ ਚਲੋ ਕੀ ਸਹੂਲਤਾਂ ਲੱਗੀ ਜ਼ਿੰਦਗੀ ਮਾਣਦੇ ਆ ਪਰ ਇਹ ਨਸੈਸਰੀ ਵੀ ਬਣ ਗਈ ਗੱਲ ਅੱਜ ਹਰ ਘਰ ਦੇ ਵਿੱਚ ਏਸੀ ਹੈ ਜਿਹੜਾ ਦਰਮਿਆਨਾ ਘਰ ਹੈ ਫਿਰ ਜਿੰਨੇ ਕਮਰੇ ਉਹਨੇ ਏਸੀ ਹੈ ਹਰ ਦਫ਼ਤਰ ਦੇ ਵਿੱਚ ਏਸੀ ਹੈ ਹਰ ਕਾਰ ਦੇ ਵਿੱਚ ਏਸੀ ਹੈ ਹਰ ਥਾਂ ਤੇ ਏਸੀ ਹੈ ਹੁਣ ਤਾਂ ਸ਼ੁਕਰੀ ਪੱਤਿਆਂ ਨੇ ਟਰੈਕਟਰ ਵੀ ਏਸੀ ਵਾਲੇ ਨੇ ਸ਼ੁਰੂ ਕਰ ਲਏ ਆਪਾਂ ਪਰ ਆਪਾਂ ਇਹ ਦੇਖਦੇ ਹਾਂ ਵੀ ਭਾਈ ਇਹ ਅੱਗੇ ਨੂੰ ਠੰਡੀ ਹਵਾ ਸੁੱਟਦਾ ਉਹ ਪਿੱਛੇ ਨੂੰ ਕੀ ਸੁੱਟਦਾ ਕਦੇ ਇਹਦੇ ਬਾਰੇ ਵੀ ਖਿਆਲ ਕਰ ਲਈਏ ਉਹ ਜੋ ਪਿੱਛੇ ਨੂੰ ਸੁੱਟਦਾ ਉਹਦੇ ਕਰਕੇ ਚਾਰੇ ਪਾਸੇ ਜਿਹੜੀ ਤਪਿਸ਼ ਦਾ ਮਾਹੌਲ ਬਣਿਆ ਤੇ ਉਹਦੇ ਬਾਰੇ ਅਸੀਂ ਕਦੇ ਖਿਆਲ ਨੀ ਕੀਤਾ ਗਾ ਆਹ ਹੁਣ ਕੋਈ ਬੰਦਾ ਇਹੋ ਜਿਹਾ ਹੈ ਨੀ ਸ਼ਹਿਰੀ ਖੇਤਰ ਦੇ ਵਿੱਚ ਜਿਹੜਾ ਏਸੀ ਤੋਂ ਬਿਨਾਂ ਸੌ ਨਹੀਂ ਸਕੇ ਇੱਕਦਮ ਜਿਸ ਤਰੀਕੇ ਦੇ ਨਾਲ ਰੁੱਖਾਂ ਦਾ ਵਡਾਂਗਾ ਹੋਇਆ ਜਿਸ ਤਰੀਕੇ ਨਾਲ ਵਿਕਾਸ ਦੀ ਭੇਟ ਚੜ ਰਹੇ ਰੁੱਖ ਜਿਵੇਂ ਕਿਸਾਨ ਅੱਗ ਲਾ ਦਿੰਦੇ ਆ ਆਹ ਮੈਂ ਹੁਣ ਫੁੱਟਪਾਥ ਤੇ ਰਹਿਣਾ ਹੁੰਦਾ ਫੁੱਟਪਾਥਾਂ ਉੱਤੇ ਮੇਰਾ ਖਿਆਲ ਆ ਵੀ ਸੌ ਦੇ ਵਿੱਚ ਜੇ ਮੰਨ ਲਓ ਸੌ ਪਿੱਛੇ ਅੰਕੜਾ ਕੱਢੀਏ ਤਾਂ 60 ਦਰਖਤ ਖੜੇ ਹੋਏ ਆ ਚਾਰੇ ਪਾਸੇ ਜਿਹੜੇ ਨਾੜ ਨੂੰ ਅੱਗ ਲਾ ਕੇ ਤੇ ਦਰਖਤ ਆਪਾਂ ਕਾੜੇ ਹੋਏ ਆ ਰੁੱਖ ਲਾਉਣਾ ਭਾਵੇਂ ਨਹੀਂ ਗਾ ਸਾੜਨ ਲੱਗੇ ਸਪੈਂਟ ਲਾਉਣਾ ਤੇ ਜੰਗਲ ਬੋਲਿਆਂ ਵਾਲਾ ਪੰਜਾਬ ਪੱਧਰਾ ਹੋ ਕੇ ਤੇ ਅੱਜ ਕੀ ਤੋਂ ਕੀ ਬਣ ਗਿਆ ਪਰ ਫਿਰ ਵੀ ਮਨੂ ਮਨੂ ਕਰਦੇ ਆ ਇਹ ਵੀ ਨਹੀਂ ਇੰਨਾ ਕੁਝ ਕਰਨ ਦੇ ਬਾਵਜੂਦ ਖੁਸ਼ਹਾਲੀ ਇਹਦੇ ਵੀ ਡੁੱਲ ਪੈਂਦੀ ਆ ਫਿਰ ਮੂੰਹ ਤੋਂ ਮੱਖੀ ਨਹੀਂ ਉੱਡਦੀ ਵੀ ਫਿਰ ਬੁਰਾ ਹਾਲ ਆ ਜਦੋਂ ਅਸੀਂ ਕੁਦਰਤ ਨਾਲ ਵੈਰ ਕਮਾਵਾਂਗੇ ਨਾ ਤੇ ਫਿਰ ਕੁਦਰਤ ਦੇ ਮੋੜਵੇਂ ਤੌਰ ਤੇ ਸਾਡੇ ਨਾਲ ਉਹੀ ਕੁਝ ਕਰਨਾ ਉਦਾਂ ਭਾਵੇਂ ਅਸੀਂ ਜੋ ਮਰਜ਼ੀ ਕਹੀ ਜਾਈਏ ਅਸੀਂ ਗੁਰਬਾਣੀ ਦੇ ਨਾਲ ਜੁੜੇ ਹੋਏ ਆ ਅਸੀਂ ਬਲਹਾਰੀ ਕੁਦਰਤ ਤਪੱਸਿਆ ਦੀ ਗੱਲ ਕਰਦੇ ਹਾਂ ਅਸੀਂ ਵੀ ਆਹ ਹੁੰਦੇ ਹਾਂ ਅਸੀਂ ਉਹ ਹੁੰਦੇ ਹਾਂ ਪਰ ਅਸੀਂ ਗੁਰੂ ਦੇ ਵੀ ਦੁਖੀ ਹੈ ਕੁਦਰਤ ਦੇ ਵੀ ਦੁਖੀ ਹੈ ਅਸੀਂ ਸਭ ਦੇ ਦੁਖੀ ਹੈ ਜੀ ਬਿਲਕੁਲ ਬਿਲਕੁਲ ਟਾਣਾ ਸਾਹਿਬ ਬੀਬੀ ਭੱਠਲ ਦੇ ਸਣੇ ਸੁਨੀਲ ਜਾਖੜ ਦੀ ਗੱਲ ਕਰੀਏ ਬੀਬੀ ਭੱਠਲ ਦੀ ਹਰਸਿਮਰਤ ਕੌਰ ਬਾਦਲ ਦੀ ਕਾਫੀ ਨੇ ਅਜਿਹੇ ਨੇਤਾ ਜਿਨ੍ਹਾਂ ਦੀਆਂ ਕੋਠੀਆਂ ਦੇ ਛੱਡਣ ਦੇ ਨਾਲ ਨਾਲ ਹੁਣ ਉਹਨਾਂ ਤੋਂ ਉਹਨੇ ਸੁਰੱਖਿਆ ਵੀ ਵਾਪਸ ਲੈ ਲਈ ਗੱਡੀਆਂ ਵੀ ਵਾਪਸ ਲੈ ਲਈਆਂ ਔਖਾ ਤਾਂ ਬਹੁਤ ਹੈ ਟਾਣਾ ਸਾਹਿਬ ਜਦੋਂ ਅਜਿਹੇ ਮੌਕੇ ਇੱਕ ਇਹਨਾਂ ਕਈ ਵਾਰੀ ਹਰ ਚੀਜ਼ ਆ ਜਿਹੜੀ ਆਪਣੇ ਸਰੀਰ ਦੇ ਅੰਗ ਵਾਂਗੂ ਆਪਣੇ ਅੰਗ ਬਣ ਜਾਂਦੀ ਹੈ ਬੀਬੀ ਭੱਠਲ ਨੂੰ ਕਦੇ ਯਾਦ ਚੇਤਾ ਵੀ ਨਹੀਂ ਸੀ ਵੀ ਕੰਮ ਹੋ ਸਕਦਾ ਮੇਰੇ ਨਾਲ ਦੇਖੋ ਗੱਲ ਇਹ ਹੈ ਕਿ ਜਿਹੜੇ ਪੰਜਾਬ ਦੇ ਤੇ ਸਮੁੱਚੇ ਭਾਰਤ ਦੇ ਨੇਤਾ ਨਾ ਇਹ ਹੈਗੇ ਆ ਡਰਾਮੇਬਾਜ਼ ਇਹ ਪਹਿਲਾਂ ਤਾਂ ਲੋਕਾਂ ਦੇ ਕੋਲ ਜਾਂਦੇ ਆ ਇਹ ਕਹਿ ਕੇ ਵੀ ਭਾਈ ਅਸੀਂ ਤੁਹਾਡੀ ਸੇਵਾ ਵਾਸਤੇ ਆਏ ਹਾਂ ਸਾਨੂੰ ਝੁਕਾ ਦੋ ਅਸੀਂ ਤੁਹਾਡੀ ਸੇਵਾ ਕਰਨੀ ਹੈ ਜਦੋਂ ਇਹ ਜਿੱਤ ਜਾਂਦੇ ਆ ਫਿਰ ਇਹ ਲੱਗੇ ਗੰਨਮੈਨ ਜਦੋਂ ਗੰਨਮੈਨ ਵਾਪਸ ਲੈ ਜਾਣ ਤੇ ਫਿਰ ਕਹਿੰਦੇ ਜੀ ਸਾਡੀ ਜਾਨ ਨੂੰ ਖਤਰਾ ਤੇ ਇਹਦਾ ਤਾਂ ਬਈ ਸਿੱਧਾ ਜਿਹਾ ਉੱਤਰ ਹੈ ਵੀ ਜੇਕਰ ਅੱਜ ਨੇਤਾ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਹੁੰਦਾ ਕਿਉਂਕਿ 35-35 ਪੁਲਿਸ ਮੁਲਾਜ਼ਮ ਇੱਕ ਬੰਦੇ ਨਾਲ ਲੱਗੇ ਪਏ ਜੇ ਭਾਈ ਤੁਹਾਡੀ ਜ਼ਿੰਦਗੀ ਨੂੰ ਖਤਰਾ ਤਾਂ ਤੁਸੀਂ ਰਾਜਨੀਤੀ ਛੱਡ ਦਿਓ ਆਮ ਬੰਦਾ ਬਣ ਜਾਓ ਜਿਵੇਂ ਆਮ ਅਸੀਂ ਫਿਰਦੇ ਮੋਟਰਸਾਈਕਲ ਦੇ ਉੱਤੇ ਸਾਡੇ ਕੋਲ ਕਦੇ ਕਿਸੇ ਨੇ ਮੋਬਾਈਲ ਨਾਲ ਹਮਲਾ ਕੀਤਾ ਨਹੀਂ ਗਾ ਆਮ ਬੰਦੇ ਨੂੰ ਤਾਂ ਸਿਰਫ ਫਿਰੀ ਗੱਲ ਦਾ ਡਰ ਹੁੰਦਾ ਵੀ ਯਾਰ ਕਿਤੇ ਰਾਹ ਦੇ ਵਿੱਚ ਮੈਨੂੰ ਲੁਟੇਰੇ ਨਾ ਪੈ ਜਾਣ ਕਿਤੇ ਮੇਰਾ ਮੋਟਰਸਾਈਕਲ ਨਾ ਖੋ ਕੇ ਲੈ ਜਾਣ ਕਿਤੇ ਮੇਰੇ ਪਰਸ ਨੂੰ ਖੋਹਣ ਵਾਲੇ ਨਾ ਪੈ ਜਾਣ ਪਰ ਉਦਾਂ ਜਿੰਨਾ ਇਹਨਾਂ ਨੂੰ ਖਤਰਾ ਪੈਦਾ ਹੁੰਦਾ ਸੇਵਾ ਕਰਨ ਦੇ ਕਰਕੇ ਤੇ ਇੰਨਾ ਖਤਰਾ ਤਾਂ ਆਮ ਬੰਦੇ ਨੂੰ ਹੈ ਨੀ ਆਮ ਬੰਦਾ ਕੋਈ ਕਰਨ ਲੱਗਾ ਵੀ ਤੁਸੀਂ ਮੇਰੇ ਵਰਗੇ ਬਣ ਜਾਓ ਭਾਈ ਨਾਲੇ ਕਹਿ ਲੈਂਦੇ ਸਰਕਾਰੀ ਗੱਡੀਆਂ ਨਾਲੇ 35-35 ਮੁਲਾਜ਼ਮ ਨੇ ਤੇ ਫਿਰ ਭਾਈ ਤੁਸੀਂ ਕੀ ਲੈਣਾ ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਕਰੇ ਇਹਨਾਂ ਸਾਰਿਆਂ ਦੀ ਉਮਰ ਲੰਮੀ ਹੋਵੇ ਪਰਮਾਤਮਾ ਕਰੇ ਇਹ ਰਾਜਨੀਤੀ ਨੂੰ ਛੱਡ ਦੇਣ ਅਸੀਂ ਇਹਨਾਂ ਦੀ ਉਮਰ ਲੰਮੀ ਚਾਹੁੰਦੇ ਹਾਂ ਅਸੀਂ ਨੀ ਚਾਹੁੰਦੇ ਵੀ ਇੱਕ MLA ਬਣ ਕੇ ਇਹਨਾਂ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਹੋਵੇ ਮੰਤਰੀ ਬਣ ਕੇ ਹੋਵੇ MP ਬਣ ਕੇ ਹੋਵੇ
ਇਹ ਕੌਮਨ ਬੈਨ ਸਧਾਰਨ ਬੈਨ ਬਣ ਜਾਣ ਤੇ ਇਹ ਸਾਰਾ ਖੜਾ ਛੱਡ ਦੇਣ ਤੇ ਆਮ ਬੰਦੇ ਮੈਨੂੰ ਮੋਟਰਸਾਈਕਲ ਤੇ ਜਾਣ ਭਾਵੇਂ ਸਕੂਟਰ ਤੇ ਜਾਣ ਜ਼ਿੰਦਗੀ ਤਾਂ ਵਧੀਆ ਕੀ ਹੈ ਇਹ ਤਾਂ ਜ਼ਿੰਦਗੀ ਜੋਖਮ ਚ ਪਾਈ ਫਿਰਦੇ ਆ ਫਿਰ ਮੈਂ ਕਦੇ ਕਦੇ ਇਹ ਸੋਚਦਾ ਵੀ ਦੇਖੋ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਸਮਾਜ ਸੇਵਾ ਕਰਦੇ ਆ ਆ ਜਿਵੇਂ ਇੰਦਰਜੀਤ ਕੌਰ ਬੀਬੀ ਇੰਦਰਜੀਤ ਕੌਰ ਪਿੰਗਲੇਵਾਲੇ ਵਾਲੇ ਆ ਆ ਮਨੁੱਖਤਾ ਦੀ ਸੇਵਾ ਵਾਲਾ ਗੁਰਪ੍ਰੀਤ ਸਿੰਘ ਆ ਹੋਰ ਵੀ ਬੜੇ ਹੈਗੇ ਆ ਉਹ ਵੀ ਤਾਂ ਸੇਵਾ ਕਰਦੇ ਆ ਵੀ ਉਹਨਾਂ ਦੇ ਨਾਲ ਤਾਂ ਸਿਕਿਉਰਟੀ ਹੋਊਗੀ ਨਾ ਬਾਈ ਸਿਕਿਉਰਟੀ ਆ ਫਿਰ ਸੇਵਾ ਸੇਵਾ ਰੇਟ ਕਰ ਕਿਉਂ ਆ ਜੇ ਲੱਛਣ ਚੰਗੇ ਹੋਣ ਕੰਮ ਚੰਗੇ ਕੀਤੇ ਹੋਣ ਲੋਕਾਂ ਦੀ ਉਮੀਦ ਦੇ ਉੱਤੇ ਆਪਾਂ ਖਰੇ ਉਤਰਦੇ ਹੋਈਏ ਤਾਂ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ ਲੋਕਾਂ ਦੇ ਕਮਲੇ ਥੋੜੀ ਗੱਲ ਜੀ ਧੌਣਗੇ ਨਾਲੇ ਮਾਰਨਗੇ ਲੋਕ ਤਾਂ ਕਲਟਦੇ ਉਦੋਂ ਆ ਜਦੋਂ ਤੁਸੀਂ ਉਮੀਦ ਤੇ ਖਰੇ ਨਹੀਂ ਉਤਰਦੇ ਅਗਲੀ ਗੱਲ ਇਹ ਹੈ ਵੀ ਕੱਲ ਅੱਠ ਨੇਤਾਵਾਂ ਦੀ ਪੰਜਾਬ ਦੇ ਅੱਠ ਨੇਤਾਵਾਂ ਦੀ ਸਿਕਿਉਰਟੀ ਦੇ ਵਿੱਚ ਕੱਟ ਲਾਇਆ ਗਿਆ ਤੁਸੀਂ ਯਕੀਨ ਮੰਨੋ ਵੀ ਇੰਨੇ ਗੱਲਮੈਨ ਹੁੰਦੇ ਆ ਆਹ ਪਰਮਿੰਦਰ ਸਿੰਘ ਪਿੰਕੀ ਆ ਸਾਬਕਾ ਵਿਧਾਇਕ ਆ ਹੋਰ ਤਾਂ ਕੁਛ ਨੀ 13 ਗੱਲਮੈਨ ਦੇ ਨਾਲ ਉਹਦੇ ਤੋਂ 11 ਮਾਰਕਸ ਲੈਣੇ ਆ ਤੇ ਉਸ ਤੋਂ ਇਲਾਵਾ ਕੇਵਲ ਸਿੰਘ ਢਿੱਲੋਂ 11-12 ਗੱਲਮੈਨ ਉਹਦੇ ਨਾਲ ਹੈ ਤਾਂ ਕੱਲਾ ਸਾਬਕਾ ਵਿਧਾਇਕ ਹੀ ਹੋਰ ਕੀ ਹੈ ਉਹਦੇ ਸਾਰੇ ਮਾਰਕਸ ਲੈਣੇ ਆ ਬੀਬੀ ਰਵਿੰਦਰ ਕੌਰ ਭੱਖਣ ਇਹਨਾਂ ਦੇ ਕੋਲੇ 30-32 ਗੱਲਮੈਨ ਸੀ ਉਹ ਵਾਪਸ ਲਏ ਆ ਹੁਣ 5-6 ਰਹਿ ਗਏ ਆ ਉਧਰੋਂ ਬੀਬੀ ਹਰਸਿਮਰਤ ਕੌਰ ਬਾਦਲ ਜੈਡ ਸਿਕਿਉਰਟੀ ਇਹਨਾਂ ਦੇ ਕੋਲ ਆ ਇਹਨਾਂ ਦੇ ਕੋਲੇ ਗੱਲਬੰਦ ਦਾ ਪੂਰਾ ਟੋਲਾ ਉਹ ਹੁਣ ਅੱਗੋ ਵੱਧ ਵਾਪਸ ਲਏ ਆ ਆ ਜਿਹੜੇ ਓਪੀ ਸ਼ੇਰੀ ਹੋਣੀ ਆ ਜੈਡ ਸਿਕਿਉਰਟੀ ਇਹਨਾਂ ਦੇ ਕੋਲੇ 37 ਪੁਲਿਸ ਮੁਲਾਜ਼ਮਾਂ ਦੇ ਨਾਲ ਤੇ 3 ਸਰਕਾਰੀ ਗੱਡੀਆਂ ਸੋ ਹੁਣ ਉਹ ਜਿਹੜੇ ਗੱਲਬੰਦ ਆ ਉਹ ਅੱਗੋ ਵੱਧ ਵਾਪਸ ਲਏ ਆ ਮਤਲਬ ਇਹ ਆ ਵੀ ਯਾਰ ਇਹ ਪੰਜਾਬ ਦਾ ਮੋਦੀ ਬਣਾਇਆ ਤੁਹਾਨੂੰ ਕੌਣ ਕਹਿੰਦਾ ਕੁਛ ਮੈਂ ਤਾਂ ਦੇਖਿਆ ਵੀ ਨੀ ਭਾਈ ਪਿਛਲੇ ਲੰਮੇ ਸਮੇਂ ਤੇ ਕਿਸੇ ਨੇਤਾ ਤੇ ਹਮਲਾ ਹੋਇਆ ਹੋਵੇ ਤੇ ਮੈਂ ਵੀ ਦੇਖਿਆ ਵੀ ਭਾਈ ਉਹਦੀ ਗੁਰੀ ਦੀ ਮਸਾਂ ਬਚੀ ਹੈ ਸੋ ਕੱਲ ਇੱਕ ਸਾਬਕਾ ਵਿਧਾਇਕ ਕਹਿੰਦਾ ਜਿਹਦੀ ਸਿਕਿਉਰਟੀ ਵਾਪਸ ਲਈ ਹੈ ਕਹਿੰਦਾ ਜਿਸ ਦਿਨ ਕਿਸੇ ਨੇਤਾ ਦਾ ਕੋਈ ਨੁਕਸਾਨ ਹੋ ਗਿਆ ਭਗਵੰਤ ਮਾਨ ਨੂੰ ਉਸ ਦਿਨ ਪਤਾ ਲੱਗੀ ਮੈਂ ਕਿਹਾ ਜੀ ਰੱਬ ਕਰੇ ਤੁਹਾਡੀ ਉਮਰ ਲੰਮੀ ਤੁਹਾਡੇ ਤਾਂ ਗੈਰੀਆਂ ਦਾ ਨੁਕਸਾਨ ਹੋਵੇ ਤੁਹਾਡੇ ਗੈਰੀ ਮੁੱਕ ਜਾਣ ਤੁਸੀਂ ਰਾਜਨੀਤੀ ਨੂੰ ਬਿਲਕੁਲ ਅਲਵਿਦਾ ਕਹਿ ਲਓ ਆਪਾਂ ਨੂੰ ਰਾਜਨੀਤੀ ਚੰਗੀ ਹੈ ਕਿ ਜ਼ਿੰਦਗੀ ਚੰਗੀ ਹੈ ਤੁਸੀਂ ਆਮ ਬੰਦੇ ਨੂੰ ਹੋ ਜਿੱਥੇ ਜੀ ਕਰਦਾ ਦੋ ਰੁਪਾ ਖਾਓ ਜਿੱਥੇ ਜੀ ਕਰਦਾ ਢਿੱਲ ਲਾਉਣ ਲੱਗ ਜਾਓ ਜਿੱਥੇ ਜੀ ਕਰਦਾ ਮੇਹਰ ਨਿਕਲਦੇ ਤੇ ਵੇਟ ਕੀ ਛਾ ਦੋ ਨੌਜਵਾਨ ਵੀ ਤੁਸੀਂ ਕਾਹਤੋਂ ਜ਼ਿੰਦਗੀ ਜੋਖਮ ਦੇ ਵਿੱਚ ਪਾਈ ਹੈ ਰਾਜਨੀਤੀ ਦੇ ਵਿੱਚ ਆ ਕੇ ਸੋ ਇਹ ਹਾਲਾਤ ਹੈ ਇਹ ਲੱਛਣ ਸਾਡੇ ਦੇਸ਼ ਦੇ ਨੇਤਾਵਾਂ ਦੇ ਕਿਵੇਂ ਦੇਖੋ ਮੈਂ ਨਾ 3 ਸਾਲ ਪਹਿਲਾਂ ਦੀ ਗੱਲ ਮੈਨੂੰ ਚੇਤੇ ਆ ਰਹੀ ਹੈ ਤੇ ਮੇਰਾ ਇੱਕ ਜਾਣਕਾਰ ਹੈ ਤੇ ਜਾਂ ਉਹਦਾ ਜਾਣਕਾਰ ਹੈਗਾ ਪੰਜਾਬ ਦਾ ਇੱਕ ਸਾਬਕਾ ਜਿਹੜਾ ਮੰਤਰੀ ਉਹ ਨਾਲ 5-6 ਗੰਨਮੈਨ ਲਈ ਜ਼ਰੂਰਤ ਜਿਹੜਾ ਮੈਨੂੰ ਮਿਲਿਆ ਇੰਗਲੈਂਡ ਤੋਂ ਆਇਆ ਗਿਆ ਉਹ ਮੈਂ ਕਿਹਾ ਵੀ ਤੈਨੂੰ ਗੰਨਮੈਨ ਕਿਵੇਂ ਮਿਲ ਗਏ ਕਹਿੰਦਾ ਬਾਈ ਜੀ ਮੰਤਰੀ ਸਾਹਿਬ ਨੇ ਫੰਡਿੰਗ ਕਰੀ ਦੀ ਹੈ ਜਦੋਂ ਵੀ ਚੋਣਾਂ ਹੁੰਦੀਆਂ 10-10 ਲੱਖ ਰੁਪਇਆ ਭੇਜੀਦਾ ਤੇ ਜਦੋਂ ਫਿਰ ਆਉਣੇ ਆ ਅਗਸਤ ਬਣ ਗਏ ਤੇ ਮੰਤਰੀ ਸਾਹਿਬ 4 ਗੰਨਮੈਨ ਦੇ ਦਿੰਦੇ ਆ ਮੈਂ ਕਿਹਾ ਆਹ ਲੋ ਇਹਨੇ ਗੰਨਮੈਨ ਵੀ ਠੇਕੇ ਤੇ ਜਿਹੜਾ ਕੋਈ ਆ ਸੋ ਏਦਾਂ ਦੀਆਂ ਗੱਲਾਂ ਤਾਂ ਹੈਗੀਆਂ ਪੰਜਾਬ ਦੇ ਵਿੱਚ ਹੁੰਦਾ ਇਸ ਗੱਲ ਦੇ ਉੱਤੇ ਵੀ ਉਦਾਂ ਆਮ ਬੰਦਾ ਖਾਣੇ ਚ ਜਾਵੇ ਤਾਂ ਪੁਲਿਸ ਮੁਲਾਜ਼ਮ ਲੱਭਦਾ ਨੀ ਤੇ ਇਹਨਾਂ ਦੇ ਨਾਲ ਇੰਨੀ ਬਾਰਾ ਮੰਡੀਆਂ ਪਈਆਂ ਨੀ ਬਿਲਕੁਲ ਇੱਧਰ ਹਰਸਿਮਰਤ ਕੌਰ ਬਾਦਲ ਜਿਹੜੀ ਹੈ ਵੈਸੇ ਤਾਂ ਨੰਨੀ ਛਾਂ ਕਹਾਉਂਦੀ ਹੈ ਪਰ ਤਪਦੇ ਤੰਦੂਰ ਮੰਗੋ ਆ ਮੈਨੂੰ ਇਹ ਸਮਝ ਨੀ ਆਉਂਦੀ ਨੰਨੀ ਛਾਂ ਕਿਵੇਂ ਹੈ ਟਾਣਾ ਸਾਹਿਬ ਤਾਂ ਬਿਲਕੁਲ ਗੱਲ ਸਹੀ ਹੈ ਜੀ ਕਿ ਦੇਖੋ ਫਿਰ ਉੱਥੇ ਤਾਂ ਲੱਗ ਗਈ ਇਹ ਤਾਂ ਚਲੋ ਨਾਲ ਆਪਣੇ ਟੈਗ ਲਾਈਨ ਜੋੜ ਲੈਂਦੇ ਵੀ ਭਾਈ ਅਸੀਂ ਕੌਣ ਆ ਅਸੀਂ ਕੀ ਕੀਤਾ ਅਸੀਂ ਕਿਵੇਂ ਆ ਮੈਂ ਤਾਂ ਇਹ ਗੱਲ ਕਹਿੰਦਾ ਵੀ ਪੰਜਾਬ ਜਿਹੜੇ ਖਜ਼ਾਨਾ ਉਹਦੇ ਉੱਤੇ ਰਹਿਮ ਕਰਨਾ ਚਾਹੀਦਾ ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿਹੜਾ ਵੀ ਖਜ਼ਾਨੇ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿਉਂਕਿ ਇਹ ਸਾਡਾ ਆਪਣਾ ਪੰਜਾਬ ਆ ਸਾਡੇ ਆਪਣੇ ਪੰਜਾਬ ਨੂੰ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬਰਬਾਦ ਕਰੋਗੇ ਤਾਂ ਬਹੁਤ ਮਾੜੀ ਗੱਲ ਹੈ ਜੀ ਉਧਰ ਦੂਜੇ ਪਾਸੇ ਕਹਿੰਦੇ ਸਿੱਖ ਕੌਮ ਦਾ ਬਹੁਤ ਬੜਾ ਨੁਕਸਾਨ ਹੋ ਗਿਆ ਸਾਰੇ ਦੇ ਸਾਰੇ ਜਿੰਨੇ ਵੀ ਵਿਰੋਧੀ ਨੇਤਾ ਸੀ ਅਕਾਲੀ ਦਲ ਦੇ ਵਿੱਚ ਜੋ ਵੱਖੋ ਵੱਖਰੇ ਅਕਾਲੀ ਦਲਾਂ ਦੇ ਉਹ ਇਕੱਠੇ ਹੋ ਗਏ ਚਾਹੇ ਸ਼ਰਨਾ ਹੋਵੇ ਮਨਜੀਤ ਸਿੰਘ ਜੀ ਕੇ ਹੋਵੇ ਸਿਮਰਜੀਤ ਸਿੰਘ ਮਾਨ ਹੋਵੇ ਚੰਦੂ ਮਾਜਰਾ ਸੁਖਬੀਰ ਬਾਦਲ ਜਿਹਨੂੰ ਮਰਜ਼ੀ ਨਾਂ ਲੈ ਦਿਓ ਹੁਣ ਸੁਖਬੀਰ ਬਾਦਲ ਕਹਿੰਦੇ ਬੰਦੀ ਸਿੰਘਾਂ ਨੂੰ ਰਿਹਾਅ ਕਰਵਾਉਣ ਦੇ ਲਈ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ ਇਸ ਕੰਮ ਦੀ ਬੰਦੀ ਸਿੰਘਾਂ ਕਰਕੇ ਜਾਂ ਸਮੇਂ ਦੀ ਲੋੜ ਕਰਕੇ ਇਕੱਠੇ ਹੋ ਗਏ ਹੁਣ ਇਹ ਜੀ ਟਨ ਸਾਹਿਬ ਦੇਖੋ ਸਮੇਂ ਦੀ ਲੋੜ ਵਾਲੀ ਗੱਲ ਵੀ ਹੈ ਤੇ ਵੈਸੇ ਬੰਦੀ ਸਿੰਘਾਂ ਨੂੰ ਰਿਹਾਅ ਕਰਵਾਉਣਾ ਵੀ ਸਮੇਂ ਦੀ ਲੋੜ ਆ ਜੀ ਕਿਉਂਕਿ ਗੱਲ ਇਹ ਵੀ ਕਿ ਭਾਵੇਂ ਰਾਜਨੀਤੀ ਦੇ ਕਰਕੇ ਇਹ ਸਾਰਾ ਕੁਝ ਕਰਦੇ ਹੋਣ
पर मैं तो यह गल सोच रहा जी कि बंदी सिंह का भी कसूर हूं कोई नहीं गा देखो बंदी सिंह बेचारे है जेडे बहुत लंबे समय से जेलों के बंद बैठे है उन्होंने कदे किसी के साथ नहीं रही उन्होंने बारे कदे किसी के जलो तौर से सोचा नहीं गा ये गल कर देंगे भी भाई असं कुछ करा इधर छुड़ावे आ करा ओ करा पर इस गल तो अगे इन्होंने कदे कुछ किया नहीं गा हम सवाल ही पैदा होता भी बंदी सिंह का कसूर की है क्योंकि देखो हम प्रोफेसर दविंदर पाल सिंह भुल्लर या होर जिले भी सिंह आ जिनी उन्होंने मामले के सजा होनी है उन्होंने वो सजा भुगत ली है वो सजा भुगतन के बावजूद वह लंबे पुले तो जेलों के बंद बैठे है कसूर उन्होंने की है फिर सो इस मामले के उत्ते हुण कल एक बहुत वड्डा इकट्ठ होया है इकट्ठ होया है जी इन्हों का इतने तीज सिंह समुद्री हाल के पंथक जथेबंदियों का उसे सुखबीर सिंह बादल हो भी सके सुखबीर सिंह बादल ने यह गल कही है भी इस वक्त जरूरत इस गल की है भी भाई आप बंदी सिंह की रिहाई वास्ते हमला मार गए वो कहने बंदी सिंह की रिहाई वास्ते मैं कोई भी कुर्बानी करने तैयार हाँ बाकी देखो भी की बनता और यह भी सिखा ने चुनौतियां जो इस वे कुल आलम के माहौल चल रहे हैं जो इस वक्त बंदी सिंह की रिहाई वाली गल् होनी चाहिए इन्हों सारिया गलों के वास्ते कल पंथक किराना इकट्ठ होया जिसे सुखबीर सिंह बादल को रही थी जी बिल्कुल बिल्कुल सही गल उधर हिमाचल की विधानसभा से खालिस्तान के नारे लिखण वाला जिहड़ा एक इंसान सी काबू आ गया जी हाँ बिल्कुल जी खालिस्तान के नारे लिखण वाला जिहड़ा वह पुलिस के काबू आ गया ते हिमाचल की विधानसभा के बाहर इन नारे लिखे थे हरबीर सिंह इहदा नाम है पुलिस के कहने के मुताबिक पुलिस कहती जी कि यह हरबीर सिंह है ते इस बंदे दे वल्लों लिखे गए थे दूजी गल यह है कि जिस तरीके हिमाचल प्रदेश की विधानसभा हैगी जी धर्मशाला के धर्मशाला की विधानसभा भी पहला के बाहर मुख्य अखर रात के वे खालिस्तान लिखा गया था तो उस तो बड़ी गल यह खालिस्तान लिखण वाला जरा वो भज गए थे तो बाहर फ्लैक्स बोर्ड भी लागे थे तो उसे एदा मोटे अखर के लगे थे बहुत मोटे मोटे अखर चे हूं पुलिस ने यह गल कही जी कि असी एक बंदा पढ़ लिया एक परमजीत सिंह नाम का बंदा जरा काबू करना बाकी है पर एक काबू कर लिया बिल्कुल चलो वधिया गल उधर बलविंदर सिंह की जिंदगी बचाने वराय वालों 20 लाख रुपये मदद का ऐलान किया गया जी काफी वड्डी राशि है देखो जी यह बड़ी चंगी गल है जी जो कोई बंदा फसया हो जिहड़ा भी कोई मदद करना जिहड़ा भी हो जिवें भी धन्यवाद कर बहुत सारे लोग गल कह देंगे कि फलाने ने तो पैसे ऐसा कमाए या फलाने के कोई पैसे ऐसा है कई लोगों की ताकत होंगी है पर मैं यह सोचता भी यार पैसे तो हो सकता भी साढ़े पिंड के 25-30 जन को बहुत होे पिंड वाले को बड़े हो भाई किसी भी देने का कोई जोड़ा भी तो होना चाहिए लोग आज की रोटी खाते कट के हथ फेर के सौ जाते हैं मदद करने वास्ते अगे किन्ने के लोग आते हैं मैंने लखा या करोड़ा रुपया किसी ने कौन लगा मैंने ना एक बार एक बंदा कहना जरा फलाना समाज से ही है बस यह तो जी कड़ा बड़ी उन्हें पैसे कमाए आने का ए किया मैं कह चलो आपको पता लग गया यह तो बहुत वही गल है भी इन्हें ए किया तो शुरू कर मैं अच्छा नाले पैसे कमा ला भी नाले मैं से जो कह लिया मेरे को टाइम भी नहीं हों मैं कह गया सर जोड़ा बंदा जो करता जाने कबूल कर लो कि जेकर वह सही नहीं करना तो फिर आप यहोजा काम शुरू करो भी भाई वो छिखा पे ने लकीर छोटी कर दो आपकी लकीर वही खिंच लो भी भाई सेवा यह होंगी है आप करते भी कुछ नहीं जो रौला भी पा लेंगे पर जी बलविंदर सिंह की खबर है यह मुक्तसर जिले के पिंड मलन तो यह इस वे सऊदी अरब के यह 7-8 साल तो उसे जेल के बंद है विरार बिल उसे गया कतल का परचा पै गया जी उसे तो हूं इन्हे तो जो कतल का परचा पाया तो जोड़ा परिवार है जिन्होंने बंदा मारिया गया उन्होंने ब्लड मनी मिली है 2 करोड़ रुपया या तो हम 2 करोड़ रुपया दे देंगे परिवार या फिर यह 2 दिनों सिर कलम कर दिता जाएगा क्योंकि सजा का समा नेड़े आ गया तो आप खबर पिछले दिन भी साझी की थी कि टब्बर के कोल 1.25 करोड़ रुपया है हूं इस टब्बर के कोल 1.80 करोड़ रुपया हो गया सिर्फ 20 लाख रुपया घटता शायद वह भी हम दानी सिंह मदद कर दे
कई लोग 500 कई 5000 कोई 200 कोई 2000 कोई 2 लाख कोई लख इदा पा रहे लोग पूरी जिंदगी बचाने लिए। एस पी सिंह उबराए के कोलो बलविंदर सिंह के भरा ने मंग की थी कि किसी भी साड़ी मदद करो तो उन्होंने उबराए दौरान 20 लाख रुपया देने का ऐलान किया कि असं आप भी संस्था के वालों 20 लाख रुपया देने हैं। इस अलावा जिड़ी कंपनी के बलविंदर सिंह काम करता रहा कुछ पैसे वो वालों देने का ऐलान किया गया कुछ पैसे लोगों ने कट्ठे करके दिए हैं तो ये 20 लाख रुपये की हम घाट रहेगी। 20 लाख रुपया जेकर एक दिन पूरा हो जाता तो उस परिवार के समझौता हो जाएगा तो फिर वो जिंदगी बच जानी है। इस तो पहले भी पंजाब के कई नौजवान जो गलबंदी देखिए एस पी सिंह उबराए ने वापस लिया थी ये सिर्फ अरब कंट्री के एक ही कानून है भी जेकर किसी बंदे ने कुछ कतल का परचा पाएगा तो वह पीड़ित परिवार के मैंबर है जेड़े जे वह बुलंदमनी लैके केस अपने वापस लेंगे तो दोषी है यदि जिंदगी बच जाती है तो यह होर कित होगा कि इस लड़ी के तहत बलविंदर सिंह की जिंदगी हो गई वह बचाए जाने की हम की आस बदली होगी। पता लगे टैना साहब भी कैप्टन अमरिंदर सिंह ने कर्जा चुक के चोन लड़ी सी कि सच्चाई है एच देखो जी कैप्टन अमरिंदर सिंह एटकी हार गए तो कैप्टन अमरिंदर सिंह की राय हुई तो बड़ी भेड़ी है। देखो जोड़ा बंदा पटियाले छद के अमृतसर लोकसभा की चोन लड़ जाता अरुण जेटली आसानी हरा के फिर वापस आ जाता मतलब यह है उदो उस बंदे की भरोसेयोग्यता कितनी ज्यादा होगी लोग पटियाले तो अमृतसर वाले जो बंदे ने भी जिता देंगे भी यार ये बहुत वधिया काम है तो यह साडे भरोसेयोग है तो ये पंजाब को सवार देना तो उदो लोगों के मनोभाव यही थी हम उस बंदे ने पटियाले गए कि लोग करा देंगे तो लोगों के मनोभाव यह है भी ये कख नहीं किया गा इन्होंने कख नहीं करना गा इन्होंने पीड़ के परे करो कि भाई जिले चलता नवे लैके आने हैं तो भावे करके ना भावे वे बादल भावे छोटे बादल भावे नजूठिया भावे कोई होर आना ने आपका नुकसान आप किया किसी होर ने आके नहीं किया इन्होंने ने जेकर आने समय के जोड़े रहना राजनीति से तो वे पद्धर के एक प्रबंध संभालने पड़ेंगे समझना पाई असं की किया तो की नहीं किया पर जिस तरीके कैप्टन अमरिंदर सिंह आ चोन हारन के बाद यह गल कही जाने कि मैं तो पैसे धार फड़ के चोन लड़ी थी मैं तो हैरान हाँ भी यार तुम महाराजे कमाने तो फिर महाराजे तुम थोड़ी आ जिन्हें तुम्हें दस दिखे थे तो उ महाराजा होया कैप्टन अमरिंदर सिंह कहने कि मैं इसकी 39 लाख तो 67 हजार रुपया चोन खर्च जो कि लाया है हालांकि इस तो वो भी हो सकते घट भी 39 लाख तो 67 हजार रुपया कहने भी वो 25 लाख रुपया उधारा फड़िया तो पता लगा भी जी उधारा फड़िया तो वह शराब कारोबारी है हम मैं क्या यार भी बंदा एक अद्धी बड़ी चोर हार गए तो इना माड़ा समा भी आ जाता भी भाई यार मैं तो हम मेरे पैसे दो मैं चोन लड़ दी मेरे को पैसे है नहीं गए सो एक अवली गल सामने आई है भी भाई इन्होंने कहे पैसे है जी भाई औखा वेला बड़ा आया पाया उन्होंने उसे उसको अगली गल है भी जब उन्होंने हम चुनाव लड़ी है हार गए तो आम आदमी पार्टी ने ये बयान किया आम आदमी पार्टी ने गल कही है भी कि अज तक इवें चलता सगा भी नेता जोड़े उन्होंने मदद करते व्यापारी जो भाई चोल लड़ गए मौके तो जलों नेता जित जाता सगा तो वह मदद करता सगा व्यापारियों की पर एतकी तो लड़ी टुट गई है। सो कैप्टन अमरिंदर सिंह जी के सुषमा फार्म हाउस आ यह ऐसा वाला टवाला साहब भी जेकर मातड़ बंदा जी ने गोडे दुखते हो ना वह जेड़ा तुर के नहीं कट सकता रिक्शे से कटेगा मोती बहन इन्होंने केंद्रीय मंत्री ये रहे पंजाब के 9.5 साल मुख्यमंत्री ये रहे तुम देखो भी कि नहीं रहे पंजाब कांग्रेस के प्रधान रहे सबका फौजी वाली पेंशन आती है राजे महाराजा का खानदान आ किन्नी वड्डी जिंदगी जोड़ वाले लग्जरी जिंदगी जोड़ वाले बंदे आ कहने भाई एटकी का कम बड़ा औखा सगा 25 लाख रुपया तक उन्हें दाखले उधार ही फड़िया जी गुआढ़ी देश वाला मित्र लै गया होना जी माड़ा मोटा थोड़ा मोटा उधर भी खर्चना पैंता थोड़ी कई बार पता नहीं होंगे कहो जहा महंगा मित्र टक्कर जे दूजे पासे टैनल साहब वो फिर भगवंत मान कहता जी जेकर मन के मोड़ दें पहला जी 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 कहो तुम नहीं तुम गल पूरी करो
ਮੈਂ ਕਿਹਾ ਜੀ ਜੇ ਫਿਰ ਮਨ ਦੇ ਮੋਰਚੇ ਦਾ ਪਹਿਲਾਂ ਪਾਉਣਗੇ ਫਿਰ ਖਰਚਾ ਤਾਂ ਕਰਨਾ ਪੈਣਾ ਹੀ ਹੈ ਕਰਨਾ ਪੈਣਾ ਹੀ ਹੈ ਜੀ ਬਿਲਕੁਲ ਬਿਲਕੁਲ ਮਨ ਦਾ ਮੋਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਉਹ ਕਹਿੰਦੇ ਜਾ ਤਾਂ ਜ਼ਮੀਨਾਂ ਤੇ ਕਬਜ਼ੇ ਨੇ ਜਿਹੜੇ ਪੰਚਾਇਤੀ ਜ਼ਮੀਨਾਂ ਤੇ 31 ਮਈ ਤੱਕ ਛੱਡ ਦੋ ਨਹੀਂ ਤਾਂ ਫਿਰ ਪਤਾ ਹੀ ਆ ਤੁਹਾਨੂੰ ਜੀ ਹਾਂ ਬਿਲਕੁਲ ਜੀ ਇਹ ਗੱਲ ਸਮੇਂ ਦੀ ਬੜੀ ਵੱਡੀ ਜ਼ਰੂਰਤ ਹੈ ਕਿ ਪੰਚਾਇਤੀ ਜ਼ਮੀਨਾਂ ਤੋਂ ਤਾਂ ਜਿੱਥੇ ਵੀ ਜਿਹੜੀ ਵੀ ਜ਼ਮੀਨ ਹੈ ਜਿਹਦੇ ਉੱਤੇ ਲੋਕਾਂ ਨੇ ਕਬਜ਼ੇ ਕੀਤੇ ਆ ਉਹ ਜ਼ਮੀਨਾਂ ਛੁਡਵਾਈਆਂ ਜਾਣ ਮੈਂ ਕੱਲ ਵੀ ਇਹ ਗੱਲ ਕਹੀ ਸੀ ਵੀ ਲੋਕਾਂ ਨੇ ਢੀਠਤਾਈ ਦੀ ਹੱਦ ਕੀਤੀ ਹੈ ਜਿੱਥੇ ਜੋ ਕਰਜ਼ਾ ਕਰ ਸਕਦੇ ਆ ਉਹ ਕਰੀ ਜਾਣਗੇ ਲੋਕ ਨੂੰ ਬੜੀ ਬਲੌਟੀ ਜਿਹੜੀ ਵੀ ਜਾਂਦੇ ਆ ਲੋਕਾਂ ਦਾ ਕੁਛ ਸਟੈਂਡ ਦੀ ਆ ਨਾਲੇ ਲੋਕ ਕਰੀ ਜਾਣਗੇ ਕੋਈ ਵੀ ਚੀਜ਼ ਹੱਕ ਤੇ ਰੱਖ ਕੇ ਨਹੀਂ ਲੈ ਜਾਣੀ ਸਿਕੰਦਰ ਵੀ ਖਾਲੀ ਹੱਥ ਗਿਆ ਸੀ ਆ ਵੀ ਕਫਨ ਦੇ ਜੇਬ ਨਹੀਂ ਹੁੰਦੀ ਆ ਮਿੱਟੀ ਦੇ ਵਿੱਚ ਮਿੱਟੀ ਹੋ ਜਾਣਾ ਕੋਈ ਚਾਂਦੀ ਦੇ ਸਿੱਕੇ ਨਹੀਂ ਲਾ ਜਾਣੇ ਆ ਲੋਕਾਂ ਦੀਆਂ ਥੱਲੀਆਂ ਨਹੀਂ ਲਾ ਜਾਣੀਆਂ ਆ ਜ਼ਮੀਨਾਂ ਮਹਿਲ ਮਾੜੀਆਂ ਬੰਗਲੇ ਇੱਥੇ ਹੀ ਰਹਿ ਜਾਣੇ ਆ ਨਾਲੇ ਐਂ ਕਹੀ ਜਾਣਗੇ ਤੇ ਨਾਲੇ ਕਬਜ਼ੇ ਕਰੀ ਜਾਣਗੇ ਵੀ ਜਿੱਥੇ ਮੌਕਾ ਮਿਲਦਾ ਭਾਵੇਂ 1 ਇੰਚ ਜ਼ਮੀਨ ਵਾਧੀ ਹੋਵੇ ਤੇ ਗੁਆਂਢੀ ਦੀ ਵੱਟ ਖੁਰਚ ਖੁਰਚ ਕੇ ਆਪਦੇ ਆਲੇ ਪਾਸੇ ਦੀ ਜ਼ਮੀਨ ਵਧਾਈ ਜਾਣਗੇ ਨਾਲੇ ਕਹੀ ਜਾਣਗੇ ਨਾਲ ਕੁਛ ਨਹੀਂ ਜਾਣਾ ਤੇ ਜੇ ਨਾਲ ਨੀ ਕੁਛ ਜਾਣਾ ਤੇ ਫਿਰ ਆਹ ਮਾੜੇ ਜਿਹੇ ਕਰਤੂਤ ਨੂੰ ਠੱਲ ਪਾਉਂਦਾ ਉਦਾਂ ਤਾਂ ਬਹੁਤ ਵੱਡੇ ਵਿਦਵਾਨ ਬਣ ਜਾਂਦੇ ਆ ਪਰ ਜਦੋਂ ਇਹਨੇ ਆ ਤੇ ਉਦੋਂ ਖਾਲੀ ਹੁੰਦੇ ਭਾਂਡੇ ਵਰਗੇ ਸੋ ਬਹੁਤ ਸਾਰੇ ਲੋਕਾਂ ਨੇ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਕੀਤੇ ਆ ਬਹੁਤ ਸਾਰੇ ਲੋਕਾਂ ਨੇ ਰਾਹਾਂ ਤੇ ਕਬਜ਼ੇ ਕੀਤੇ ਆ ਬਹੁਤ ਸਾਰੇ ਲੋਕ ਸ਼ਹਿਰਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਤੇ ਹੈਗੀਆਂ ਪਿੱਛੇ ਤੱਕ ਪਰ ਅੱਧੀ ਸੜਕ ਰੋਕ ਲੈਂਦੇ ਮੂਹਰੇ ਮੰਜਾ ਤੇ ਲਾ ਕੇ ਵੀ ਭਾਈ ਸਮਾਨ ਬਾਹਰ ਕੱਢ ਕੇ ਲਾ ਲੈਂਦੇ ਆ ਇਹਨਾਂ ਕਰਕੇ ਸਾਰਾ ਬੜਾ ਪਰੇਸ਼ਾਨ ਹੁੰਦਾ ਹਰ ਕੋਈ ਤੇ ਹੁਣ ਭਗਵੰਤ ਮਾਨ ਨੇ ਦੋ ਟੋਕੇ ਗੱਲ ਕਹੀ ਆ ਵੀ ਜਿਹੜੇ ਲੋਕਾਂ ਦੀ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਉਹ 31 ਮਈ ਤੱਕ ਭਾਈ ਆਪੇ ਛੱਡ ਦੇਣ ਜੇ ਨਹੀਂ ਤਾਂ 31 ਮਈ ਤੋਂ ਬਾਅਦ ਖਰਚੇ ਵੀ ਸ਼ੁਰੂ ਹੋ ਜਾਣੇ ਤੇ ਪਰਚੇ ਵੀ ਸ਼ੁਰੂ ਹੋ ਜਾਣੇ ਇਸ ਕਰਕੇ ਭਾਈ ਆਪਦਾ ਸਨਮਾਨ ਦਾ ਖਿਆਲ ਰੱਖੋ ਭਾਵੇਂ ਕੋਈ ਕਿਸੇ ਵੀ ਪਾਰਟੀ ਦਾ ਭਾਵੇਂ ਕੋਈ ਵੱਡਾ ਰਸੂਖਦਾਰ ਬੰਦਾ ਭਾਵੇਂ ਕੋਈ ਸਰਕਾਰੀ ਅਧਿਕਾਰੀ ਹੈ ਭਾਵੇਂ ਕੋਈ ਸਾਬਕਾ ਨੇਤਾ ਤੇ ਭਾਵੇਂ ਕੋਈ ਵਰਤਮਾਨ ਨੇਤਾ ਉਹ ਦਰਦੀ ਚੀਜ਼ ਦੇ ਉੱਤੇ ਆਪਦਾ ਹੱਕ ਪ੍ਰਗਟਾਉਣ ਜਿਹੜੀ ਚੀਜ਼ ਦਾ ਹੱਕ ਉਹਨਾਂ ਦੇ ਕੋਲੇ ਹੈਗੀ ਤੇ ਉਹਦੇ ਉੱਤੇ ਕਬਜ਼ਾ ਛੱਡ ਦੇਣ ਉਹ ਬੜੀ ਚੰਗੀ ਗੱਲ ਹੈ ਪੰਜਾਬ ਦੇ ਜਿਹੜੇ ਪੰਚਾਇਤ ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ ਉਹ ਵੀ ਇਸ ਵੇਲੇ ਸਰਗਰਮ ਹੈਗੇ ਆ ਉਹਨਾਂ ਦੇ ਵੱਲੋਂ ਵੀ ਪੰਚਾਇਤੀ ਜ਼ਮੀਨਾਂ ਦੇ ਉੱਤੇ ਜਿਹਨਾਂ ਨੇ ਕਬਜ਼ਾ ਕੀਤਾ ਉਹ ਸੁਣਵਾਇਆ ਜਾ ਰਿਹਾ ਸੋ ਲੋੜ ਹੈ ਜੀ ਇਸ ਵਕਤ ਇਸ ਗੱਲ ਦੀ ਕਿ ਭਾਈ ਪੰਚਾਇਤੀ ਜ਼ਮੀਨ ਕੋਈ ਵੀ ਹੋਵੇ ਲੋਕਾਂ ਨੇ ਬਸ਼ਰਮੀ ਧਾਰੀ ਆ ਛੱਪੜ ਨੂੰ ਭਰ ਕੇ ਉਹਦੇ ਤੇ ਕਬਜ਼ਾ ਕਰ ਲੈਂਦੇ ਆ ਖਾਲ ਆ ਜਿਹੜਾ ਉਹਨੂੰ ਪੂਰ ਕੇ ਆਪਦੇ ਖੇਤ ਬਣਾ ਲੈਂਦੇ ਆ ਕੱਚੇ ਰਾਹ ਨੂੰ ਆਪਦੇ ਵੱਲ ਖਿੱਚ ਖਿੱਚ ਕੇ ਬਣਾ ਲੈਂਦੇ ਆ ਰਾਹ ਹੁੰਦਾ ਹੈਗਾ 20 ਫੁੱਟ ਚੌੜਾ ਤੇ ਰਹਿ ਜਾਂਦਾ ਉੱਥੇ 10 ਫੁੱਟ ਚੌੜਾ ਦੋਵੇਂ ਪਾਸੇ ਲੋਕ ਆ ਜਿਹੜੇ ਉਹ ਖਿੱਚ ਖਿੱਚ ਕੇ ਆਪਦੇ ਵਾਲੇ ਪਾਸੇ ਕਰੀ ਜਾਂਦੇ ਆ ਸੋ ਇਹਨਾਂ ਗੱਲਾਂ ਦੇ ਕਰਕੇ ਨੁਕਸਾਨ ਬੜਾ ਹੁੰਦਾ ਇਹਨਾਂ ਲੋਕਾਂ ਦੇ ਤੇ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਤਾਂ ਕਹਿੰਦਾ ਵੀ ਭੁੱਖੇ ਟਕੜੇ ਚਾਹੀਦੇ ਜਿਹਨਾਂ ਨੇ ਕਬਜ਼ੇ ਕੀਤੇ ਆ ਜੀ ਟਹਿਣਾ ਸਾਹਿਬ ਖਬਰਾਂ ਭਾਵੇਂ ਸਾਡੇ ਕੋਲ ਹੋਰ ਬਹੁਤ ਨੇ ਪਰ 2 ਦਿਨ ਦਾ ਸਮਾਂ ਬਾਕੀ ਹੈ ਡੀਜੇ ਸੋਨੀ ਰੇਡੀਓ ਚੰਨ ਪਰਦੇਸੀ ਤੇ ਬਾਈ ਗੋਲੇ ਵਾਲਾ ਵੱਲੋਂ ਇੱਕ ਸ਼ਾਨਦਾਰ ਜਿਹੜਾ ਪ੍ਰੋਗਰਾਮ ਸਮੁੱਚੇ ਮਿਡਵੈਸਟ ਦੇ ਏਰੀਏ ਦੇ ਵਿੱਚ ਇੰਡੀਅਨ ਐਪਲਸ ਇਸ ਆਉਣ ਵਾਲੇ ਸੈਚਰਡੇ ਨੂੰ ਕਰਨ ਔਜਲੇ ਦਾ ਜਿਹੜਾ ਸ਼ੋਅ ਜਿਹੜਾ ਹੋ ਰਿਹਾ ਬਹੁਤ ਹੱਦ ਤੱਕ ਜਿਹੜਾ ਸੋਲਡ ਆਊਟ ਜਿਹੜਾ ਸ਼ੋਅ ਹੈ ਕਾਫੀ ਮਹਿੰਗਾ ਸ਼ੋਅ ਹੈ ਤੋ ਮੈਂ ਬੇਨਤੀ ਕਰਦਾ ਸਾਡੇ ਸਰੋਤਿਆਂ ਨੂੰ ਭਾਈ ਜਿਹੜੇ ਜਿਹੜੇ ਬੰਦੇ ਰਹਿੰਦੇ ਨੇ ਉਹ ਟਿਕਟਾਂ ਖਰੀਦ ਲੈਣ ਆਨਲਾਈਨ ਟਿਕਟਾਂ ਜਿਹੜੀਆਂ ਤੁਸੀਂ ਖਰੀਦ ਸਕਦੇ ਹੋ ਕਿਉਂਕਿ ਉਹ ਦੂਜੇ ਤਰੀਕੇ ਦੇ ਨਾਲ ਟਿਕਟਾਂ ਦੀ ਸੇਲ ਇਸ ਵਾਰੀ ਨਹੀਂ ਹੋ ਰਹੀ ਸਿਰਫ ਤੇ ਸਿਰਫ ਆਨਲਾਈਨ ਟਿਕਟਾਂ ਤੋਂ ਵੱਧ ਤੋਂ ਵੱਧ ਖਰੀਦ ਸਕਦੇ ਹੋ ਫੇਰ ਨਾ ਕਿਹੋ ਕਿ ਤੁਹਾਨੂੰ ਵਾਪਸ ਮੁੜਨਾ ਪੈ ਜਾਵੇ ਜਦੋਂ ਹਾਲ ਸਾਰ ਫੁੱਲ ਹੋ ਜੂਗਾ ਕੀ ਕਹੋਗੇ ਦੇ ਉੱਤੇ ਟਹਿਣਾ ਸਾਹਿਬ ਦੇਖੋ ਜੀ ਮੈਂ ਤਾਂ ਚੰਨ ਪਰਦੇਸੀ ਦੀ ਸ਼ੁਰੂਆਤ ਤੋਂ ਲੈ ਕੇ ਤੇ ਅੱਜ ਤੱਕ ਦੇ ਸਾਰੇ ਸੰਘਰਸ਼ ਤੇ ਸਫਲਤਾ ਦਾ ਗਵਾਹ ਹਾਂ ਜੀ ਬਹੁਤ ਤਸੱਲੀ ਹੁੰਦੀ ਹੈ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੀ ਸਮੁੱਚੀ ਟੀਮ ਤੇ ਟੀਮ ਦੇ ਨਾਲ ਜੁੜੇ ਹੋਏ ਜਿਹੜੇ ਵੀ ਸਾਥੀ ਹੈ ਉਹਨਾਂ ਦੀ ਮਿਹਨਤ ਦੇ ਸਦਕਾ ਜਿਹੜੇ ਉਸ ਤੋਂ ਬਾਅਦ ਜਿਹੜੇ ਇਸ਼ਤਿਹਾਰਦਾਤਾ ਸਾਥੀ ਹੈ ਹੋਰ ਵੀ ਜਿਹੜੇ ਸਿੱਧੇ ਤਰੀਕੇ ਨਾਲ ਮਦਦ ਕਰਨ ਵਾਲੇ ਸਾਥੀ ਹੈ ਉਹਨਾਂ ਦਾ ਕਾਫਲਾ ਵੱਡਾ ਹੋਇਆ ਭਾਵੇਂ ਕਰਨ ਔਜਲੇ ਦੇ ਸ਼ੋਅ ਦੀ ਗੱਲ ਆ ਭਾਵੇਂ ਇਸ ਤੋਂ ਪਹਿਲਾਂ ਜਿੰਨੇ ਵੀ ਸਮਾਗਮ ਰਚਾਏ ਗਏ ਆ ਉਹ ਲੋਕਾਂ ਦੇ ਸਹਿਯੋਗ ਦੇ ਕਰਕੇ ਸਫਲ ਹੋਏ ਆ ਫੰਡਰੇਜ਼ਿੰਗ ਪ੍ਰੋਗਰਾਮ ਸਾਡੇ ਸਫਲ ਹੋ ਜਾਂਦੇ ਆ ਉਹਦੇ ਕਰਕੇ ਲਗਾਤਾਰ ਜਿਹੜਾ ਰੇਡੀਓ ਅੱਗੇ ਤੋਂ ਅੱਗੇ ਵੱਧ ਰਿਹਾ ਬਹੁਤ ਧੰਨਵਾਦ ਆ ਸਮੁੱਚੇ ਪੰਜਾਬੀ ਭਾਈਚਾਰੇ ਦਾ ਜਿਹੜਾ ਆਪਦੀ ਕਿਰਤ ਕਮਾਈ ਦੇ ਵਿੱਚੋਂ ਲੋਕ ਸੇਵਾ ਜਿਹੜਾ ਮੀਡੀਆ
ਜਿਹਦੀ ਮਦਦ ਕਰਨ ਵਾਸਤੇ ਅੱਗੇ ਆਉਂਦਾ। ਦੇਖੋ ਗੱਲ ਇਹ ਆ ਵੀ ਅੱਜ ਅਦਾਰੇ ਸ਼ੁਰੂ ਕਰਨੇ ਸੌਖੇ ਆ ਪਰ ਲਗਾਤਾਰਤਾ ਦੇ ਵਿੱਚ ਰੱਖਣੇ ਬੜੇ ਔਖੇ ਆ। ਸੋ ਧੰਨਵਾਦ ਹੈ ਸਭ ਦਾ, ਤੁਸੀਂ ਇੰਨਾ ਸਹਿਯੋਗ ਦਿੰਦੇ ਹੋ ਤੇ ਕਰਨ ਅਗਲੇ ਵਾਲੇ ਸ਼ੋਅ ਦੇ ਵਿੱਚ ਵੀ ਹੁਣ ਹੁਣ ਆ ਕੇ ਪਹੁੰਚੋ, ਇਹ ਮੇਰੀ ਨਿੱਜੀ ਤੌਰ ਦੇ ਉੱਤੇ ਵੀ ਬੇਨਤੀ ਹੈ। ਬਹੁਤ ਬਹੁਤ ਸ਼ੁਕਰੀਆ ਟੈਣ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡੇ ਸੋ ਵਿਚਾਰਾਂ ਦੇ ਲਈ। ਸੋ ਮਿਲਦੇ ਹਾਂ ਕੱਲ ਨੂੰ ਫਿਰ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ, ਸ਼ੁਕਰੀਆ। ਸੋ ਦੋਸਤੋ ਇਹ ਸੀ ਸਰਦਾਰ ਸਵੰਤ ਸਿੰਘ ਜੀ ਟਹਿਣਾ ਜਲੰਧਰ ਤੋਂ। ਵੱਧਦਿਆਂ ਅਗਲੇ ਪ੍ਰੋਗਰਾਮ ਵੱਲ, ਗੁਰਬਚਨ ਮਾਨ ਜੀ ਤਿਆਰ ਬਰ ਤਿਆਰ ਬੈਠੇ ਨੇ, ਸੋ ਦਿਓ ਇਜਾਜ਼ਤ, ਫਿਰ ਮਿਲਣ ਦੇ ਵਾਅਦੇ ਨਾਲ, ਸਤਿ ਸ੍ਰੀ ਅਕਾਲ ਦੋਸਤੋ।